नमस्कार, सत श्री अकाल, तुहाडा सब दा हैलो ग्लोबल पंजाब शो च स्वागत है। अज आपां इस शो च गल करांगे अकाली दल अते 2017 चोणां दी। इंज लग रहा है कि अकाली दल दिनों दिन धार्मिक मसलियां नूं ज़्यादा महत्ता दे रहा है। कि यह पंथिक कार्ड 2017 चोणां च अकाली दल वास्ते फायदेमंद साबित होएगा, असीं तुहाडे विचार भी जानने चाहवांगे। पर उस तों पहलों मैं अज वी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। इस शो के कुछ रिपीट शो भी होंगे ने जिन्हों तुसीं सिर्फ पुरानी रिकॉर्डिंग सुन सकते जे, सवाल जवाब नहीं कर सकते। पुराने शो यूट्यूब ते उपलब्ध ने, तुसीं उत्थे जाके उन्हां नूं देख सकते जे। हुण अज दा मसला, पिछले करीब 8 सालों तो पंजाब सरकार खास करके उप मुख्यमंत्री सुखबीर सिंह बादल विकास की गल करते आए हैं, पर पिछले कुछ महीनों तो श्रोमणी अकाली दल पंथिक मसलियां नूं ज़्यादा पहल दिंदा लगता है। तुसी देखिया है कि 10वें पातशाह गुरु गोबिंद सिंह जी दे रैलिक्स नूं सारे स्टेट च एक जलसे की शक्ल च ले जाया गया। कल ये रैलिक्स श्री आनंदपुर साहब पहुँचे ने। श्री आनंदपुर साहब का यह 350वां स्थापना दिवस है अते उत्थे 3 दिन का एक बड़ा वड्डा अते शानदार समागम किया गया है। प्रधानमंत्री नरेंद्र मोदी हुणां ने आउणा सी, उन्हां दी आउण दी आस सी, पर हुण सिर्फ भाजपा दे नेता राजनाथ सिंह अते अमित शाह आ रहे ने। यह भी लग रहा है कि धार्मिक मसलियां नूं लै के सीनियर बादल हुण ज़्यादा अगे आउंदे दिखाई दे रहे ने। अकाली दल दे लीडर यह भी कह रहे हैं कि पिछले 8 सालों कई इतिहासिक अते धार्मिक यादगारां बनियां ने, जिवें कि बंदा बहादुर की यादगार चप्पड़चिड़ी च, इस तरह ही छोटा ते वड्डा घल्लूकारां दीआं यादगारां भी बन जा रहीआं ने। अकाली दल दी इह वी कोशिश है कि जिहड़ियां सिख संस्थावां कुछ गर्म ख्याली ने, रेडिकल जिन्हां नूं असीं आम तौर पर अंग्रेजी दीआं अखबारां दे विच कह दिंदे आं, उहनां नाल भी चंगे तालुकात बनाए जाण। इनफैक्ट वैसे तो कोशिश है, ये काफ़ी देर दे रही है, पर अजकल ये कोशिश ज़्यादा हुंदी लग रही है। संत समाज नाल तुहानूं पता ही है कि अकाली दल दे चंगे तालुकात सी। उही पार्टी जिहड़ी सिख कैदियां नूं पंजाब च लियाउण दे खिलाफ सी, हुण उहनां दी सिफारिश करदी लग रही है। दविंदर पाल सिंह भुल्लर नूं पंजाब दी जेल च तिहार तों अमृतसर जेल च ऑलरेडी लियांदा गया वा, हुण इस वेले हस्पताल दाखिल ने। अते इस तरह 8-9 होर कैदियां नूं पंजाब च लियाउण दी इस वेले जिहड़ी तैयारी है वह हो रही है। 2 दिन पहलां बादल साहब दा पंथिक एजेंडा उदों साफ नज़र हो गया, नज़र आ गया जदों वो इनफैक्ट धर्म दीआं लाइनां दा सहारा लैंदे सुने गए। वो कहिंदे सुने गए कि राज बिना ना ही धर्म चले है, धर्म बिना सब दाले माले है। राज बिना ना ही धर्म चले है, धर्म बिना सब दाले माले है। यानी सियासी ताकत बिना धर्म वधदा नहीं अते बिना धर्म के समाज में अफरा तफरी यानी बेतरतीबी जिहड़ी है वो पैदा हो जाती है। उन्हां दा इशारा सी कि इहो जी सरकार लैके आओ जिहड़ी तुहाडा धर्म दा ख्याल करे, धर्म बारे सोचे। इस मसले बारे तुहाडा सब दा की विचार है, साडे नाल तुसीं अपने विचार जिहड़े सांझे करो। असीं चाहुंदे हां कि असीं सारिआं दे नाल इह विचार जिहड़े आ सांझे कर सकीए कि की बादल साहब दा जिहड़े पंथिक एजेंडा वा ये अगलियां चोणां दे विच चलेगा कि नहीं चलेगा। ये एक इनफैक्ट आम जिहड़ी चर्चा दा इस वेले विशा वा कि ये जिहड़ा धर्म दा एजेंडा वा ये बादल साहब दा चलूगा कि नहीं, क्योंकि तुसीं देखिआ वा कि पिछले कुछ महीनों तो कुछ सालों तो इनफैक्ट सुखबीर सिंह बादल बड़ा वध चढ़ के हिस्सा लै रहे सीगे। इनफैक्ट उन्होंने NRI सम्मेलन 2 साल किया, उस तो बाद उन्होंने इन्वेस्टमेंट समिट भी की, बाकी वो सड़कां नवीं सड़कां बिजली सरप्लस पंजाब नूं करना वगैरह वगैरह यह कई गल्लां करदे आए ने, पर हौली हौली हुण वो थोड़ा जिहा पिछे हुंदे दिस रहे ने और बादल साहब अगे आ रहे। और इस तरह ही वो जिहड़े हुण लोग कह रहे हैं कि पंथिक एजेंडा नूं उन्होंने हुण महत्ता दित्ती हुई है। कुछ सज्जन साडे नाल इस वेले जुड़ गए आ और देखते हैं उन्हां दा की विचार है। हैलो हैलो जी, हाँ जी हाँ जी हाँ जी हैलो हैलो जी हाँ, मैं बोलना चाहूंगा कुछ। कश्मीर सिंह झूठी युवा सिटी से बोल रहे हैं जी। कौन बोल रहे जी? कश्मीर सिंह झूठी
ਕਸ਼ਮੀਰ ਸਿੰਘ ਜੀ ਕਿੱਥੋਂ ਬੋਲ ਰਹੇ ਤੁਸੀਂ? ਮੈਂ ਯੂਵਾ ਸਿਟੀ ਤੋਂ ਜੀ ਬੋਲਦਾ। ਹਾਂਜੀ ਹਾਂਜੀ ਕਸ਼ਮੀਰ ਸਿੰਘ ਜੀ ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਵਿਚਾਰ ਰੱਖਣਾ ਚਾਹੁੰਦੇ ਜੀ? ਸੰਧੂ ਸਾਹਿਬ ਜੀ ਮੈਂ ਯੂਵਾ ਸਿਟੀ ਤੋਂ ਬੋਲ ਰਿਹਾ, ਕਸ਼ਮੀਰ ਸਿੰਘ ਝੂਟੀ। ਹਾਂਜੀ ਹਾਂਜੀ ਗੱਲ ਇਸ ਤਰ੍ਹਾਂ ਬਾਦਲ ਸਾਹਿਬ ਦੀ ਚੱਲੀ ਆ ਜੀ। ਦੇਖੋ ਬਾਦਲ ਸਾਹਿਬ ਨੇ ਪਹਿਲੇ ਤਾਂ ਸਭ ਕੁਛ ਉਲਟ ਫੁਲਟ ਹੀ ਕਰਦੇ ਰਹੇ, ਚਲੋ ਹੁਣ ਇਲੈਕਸ਼ਨ ਆ ਰਹੀਆਂ ਜਾਂ ਕੁਛ ਦਬਾਅ ਪੈ ਰਿਹਾ ਵਰਤ ਵਗੈਰਾ ਰੱਖਿਆ ਹੋਇਆ, ਤੇ ਹੁਣ ਉਹ ਕੈਦੀਆਂ ਨੂੰ ਛੱਡਣ ਤੇ ਵੀ ਆ ਗਿਆ। ਬਹੁਤ ਚੰਗੀ ਗੱਲ ਹੈ ਕਿਉਂਕਿ ਉਹਨੇ ਸਜ਼ਾਵਾਂ ਭੁਗਤ ਲਈਆਂ ਆ ਜੀ। ਪਰ ਲੋਕੀ ਸੰਧੂ ਸਾਹਿਬ ਸਮਝ ਗਏ ਉਹਨਾਂ ਨੂੰ, ਇਹ ਤਾਂ ਮਤਲਬ ਕੋਈ ਤਰੀਕਾ ਥੋੜੋ ਆ। ਪਹਿਲੇ ਕਈ ਸਾਲ ਮੰਨਣਾ ਹੀ ਨਹੀਂ ਜਦੋਂ ਕੋਈ ਇਲੈਕਸ਼ਨ ਆ ਜਾਏ ਜਾਂ ਕੋਈ ਜ਼ਿਆਦਾ ਦਬਾਅ ਪੈ ਜਾਏ ਤਾਂ ਫਿਰ ਥੋੜ੍ਹਾ ਇਹੋ ਜਿਹੀਆਂ ਗੱਲਾਂ ਸੋਚਣ ਲੱਗਦੇ ਆ। ਮੇਰਾ ਖਿਆਲ ਕੋਈ ਖਾਸ ਬਾਦਲ ਸਾਹਿਬ ਨੂੰ ਇਹਦਾ ਫਾਇਦਾ ਨਹੀਂ ਹੋਣਾ ਇਲੈਕਸ਼ਨ ਦੇ ਵਿੱਚ। ਤੁਹਾਡਾ ਮਤਲਬ ਹੈ ਵੀ ਹੁਣ ਤੱਕ ਉਹ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਰਹੇ ਆ, ਉਹਨਾਂ ਨੂੰ ਪਾਸੇ ਕੀਤਾ ਸੀ ਔਰ ਹੁਣ ਉਹਨਾਂ ਨੂੰ ਅੱਗੇ ਲਿਆ ਰਿਹਾ ਤਾਂ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਵੀ ਹੁਣ ਵੋਟਾਂ ਆਉਣ ਵਾਲੀਆਂ ਵਾ, ਔਰ ਤੁਹਾਡਾ ਖਿਆਲ ਹੈ ਕਿ ਲੋਕੀ ਸਮਝ ਗਏ ਆ ਔਰ ਇਹਦਾ ਕੋਈ ਬਹੁਤਾ ਫਾਇਦਾ ਹੋਣਾ ਨਹੀਂ। ਕਸ਼ਮੀਰ ਸਿੰਘ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸ਼ੋਅ ਦੇ ਵਿੱਚ ਹਿੱਸਾ ਲਿਆ। ਇੱਕ ਹੋਰ ਇਸ ਵੇਲੇ ਸਾਡੇ ਦਰਸ਼ਕ ਜਿਹੜੇ ਨੇ ਉਹ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਪ੍ਰਗਟ ਸਿੰਘ ਬੱਲ ਕੈਲੀਫੋਰਨੀਆ। ਹਾਂਜੀ ਹਾਂਜੀ ਪ੍ਰਗਟ ਸਿੰਘ ਜੀ ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਤੁਹਾਨੂੰ ਕੀ ਲੱਗਦਾ ਵਾ ਬੱਲ ਸਾਹਿਬ ਦਾ ਪੰਥਕ ਏਜੰਡਾ ਚੱਲੂ? ਹਾਂਜੀ ਜ਼ਰੂਰ ਚੱਲੂਗਾ ਜੀ। ਦੂਜੀਆਂ ਪਾਰਟੀ ਇਹ ਬਾਦਲ ਸਾਹਿਬ ਨੇ ਜਿੱਤਦੇ ਦੂਜੀਆਂ ਪਾਰਟੀਆਂ ਦੀ, ਕਾਂਗਰਸ ਮੇਨ ਪਾਰਟੀ ਆ, ਉਹਨਾਂ ਦੀ ਪੱਟੋ ਧਾੜ, ਕਾਂਗਰਸ ਦੀ ਪੱਟੋ ਧਾੜ, ਆਪ ਵਾਲਿਆਂ ਦੀ ਪੱਟੋ ਧਾੜ, ਇਹ ਸਾਰਾ ਫਾਇਦਾ ਬਾਦਲ ਸਾਹਿਬ ਨੂੰ ਹੀ ਹੋਣਾ। ਸੋ ਤੁਹਾਡਾ ਮਤਲਬ ਹੈ ਵੀ ਪੰਥਕ ਏਜੰਡਾ ਉਹਨਾਂ ਨਹੀਂ ਚੱਲਣਾ ਜਿੰਨੀ ਬਾਕੀ ਪਾਰਟੀਆਂ ਦੀ ਪੱਟੋ ਧਾੜ ਜਿਹੜੀ ਆ ਉਹਦਾ ਅਕਾਲੀ ਦਲ ਨੂੰ ਫਾਇਦਾ ਹੋਣਾ? ਤੇ ਜਿਹੜੇ 70% ਅਜੇ ਵੀ ਪੇਂਡੂ ਰਹਿੰਦੇ ਪਿੰਡਾਂ 'ਚ, ਉਹਨਾਂ ਧਾਰਮਿਕ ਚਿੰਨ੍ਹ ਦੇ ਨਾਂ ਨੂੰ ਹੀ ਵੋਟਾਂ ਪਾਈ ਜਾਣੀਆਂ, ਅਤੇ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਮਗਰ ਲਾਏ ਆ, ਅਤੇ ਫਿਰ ਇਹਨਾਂ ਨੇ ਜਿੱਤਣ ਦੀ ਆਸ ਹੈ ਕਿਉਂਕਿ ਇੰਨੀ ਖੁੱਲ੍ਹ ਹੋਰ ਕਿਸੇ ਪਾਰਟੀ ਨੇ ਦਿੱਤੀ ਨਹੀਂ ਜੀ। ਇਨਫੈਕਟ ਬਹੁਤ ਸਾਰੇ ਲੋਕ, ਤੁਹਾਨੂੰ ਤੁਹਾਡਾ ਮਤਲਬ ਹੈ ਵੀ ਇੰਨੀ ਲੋਕਾਂ 'ਚ ਜਾਗਰੂਕਤਾ ਨਹੀਂ ਔਰ ਲੋਕ ਜਿਹੜੇ ਆ ਉਹ ਧਾਰਮਿਕ ਚਿੰਨ੍ਹ ਯਾਨੀ ਅਕਾਲੀ ਦਲ ਦੀ ਚਿੰਨ੍ਹ ਨੂੰ ਇੱਕ ਤਰੀਕੇ ਨਾਲ ਉਹ ਧਾਰਮਿਕ ਸਨ ਸਮਝਦੇ ਚਿੰਨ੍ਹ ਸਮਝਦੇ ਆ, ਅਤੇ ਸ਼ਾਇਦ ਇਸ ਕਰਕੇ ਉਹਦੇ ਕਰਕੇ ਹਾਲੀ ਵੀ ਉਹ ਅਕਾਲੀ ਦਲ ਨੂੰ ਵੋਟ ਪਾਉਣਗੇ। ਦੇਖੋ ਹਾਲੀ ਤਾਂ ਵੈਸੇ ਵੋਟਾਂ ਨੂੰ ਕਰੀਬ 1.5 ਸਾਲ ਆ ਔਰ 1.5 ਸਾਲ ਦੇ ਵਿੱਚ ਬਹੁਤ ਤਬਦੀਲੀ ਕਈ ਵਾਰ ਆ ਜਾਂਦੀ ਆ, ਵਿਚਾਰਧਾਰਾ 'ਚ ਵੀ ਤਬਦੀਲੀ ਆ ਜਾਂਦੀ ਆ। ਸੋ ਦੇਖਦੇ ਹਾਂ ਵੀ ਲੋਕਾਂ ਦਾ ਰੁਝਾਨ ਕਿਹੜੇ ਪਾਸੇ ਨੂੰ ਹੋਊਗਾ। ਪ੍ਰਗਟ ਜੀ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਸ਼ਮਸ਼ੇਰ ਸਿੰਘ ਬੋਲਦਾ ਜੀ ਲੋਸ ਏਂਜਲਸ ਤੋਂ। ਹਾਂਜੀ ਸ਼ਮਸ਼ੇਰ ਸਿੰਘ ਜੀ, ਦੇਖੋ ਜੀ ਬੜਾ ਅੱਜ ਦਾ ਟੌਪਿਕ ਬੜਾ ਇੰਟਰਸਟਿੰਗ ਆ। ਵੈਸੇ ਤਾਂ ਅਜੇ ਚੋਣਾਂ 'ਚ 1.5 ਸਾਲ ਪਿਆ, ਕੁਛ ਵੀ ਵਾਪਰ ਸਕਦਾ, ਕੋਈ ਪਤਾ ਨਹੀਂ ਲੱਗਦਾ ਮਿੱਤਰ ਕਦੋਂ ਦੁਸ਼ਮਣ ਬਣ ਜਾਂਦੇ ਨੇ ਜਾਂ ਦੁਸ਼ਮਣ ਕਦੋਂ ਮਿੱਤਰ ਬਣ ਜਾਂਦੇ ਨੇ ਜੀ। ਮੈਂ ਇੱਕ ਛੋਟੀ ਜਿਹੀ ਇੱਕ ਦੁੱਖ ਲੈਣਾ ਜੀ, ਤੁਹਾਨੂੰ ਉਦਾਹਰਣ ਹੀ ਦੇਵਾਂਗਾ ਇਸ ਮਸਲੇ ਸੰਬੰਧੀ ਜੀ। ਵੀ ਅੱਜ ਤੋਂ 4-4.5 ਸਾਲ ਪਹਿਲਾਂ ਜਦੋਂ ਵਿਰਾਸਤ ਖਾਲਸਾ ਕੌਮ ਨੂੰ ਸਮਰਪਣ ਕਰਨੀ ਸੀ ਜੀ, ਤਾਂ ਪੰਜਾਬ ਦੀ ਅਕਾਲੀ ਸਰਕਾਰ ਵੀ ਅਤੇ ਪ੍ਰਧਾਨ ਮੰਤਰੀ ਆਪਣੇ ਡਾਕਟਰ ਮਨਮੋਹਨ ਸਿੰਘ ਵੀ ਉਸ ਪ੍ਰੋਗਰਾਮ ਵਿੱਚ ਦਿਲੋਂ ਆਉਣਾ ਚਾਹੁੰਦੇ ਸਨ ਅਤੇ ਪੰਜਾਬ ਸਰਕਾਰ ਉਹਨਾਂ ਨੂੰ ਸੱਦਣਾ ਚਾਹੁੰਦੀ ਸੀ। ਓਕੇ, ਔਰ ਪੰਜਾਬ ਦੀ ਕਾਂਗਰਸ ਜੋ ਚੀਂਗ ਝਗਾੜਾ ਉਸ ਵੇਲੇ ਪਾਇਆ ਵੀ ਉਹਨਾਂ ਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ, ਅਤੇ ਉਹਦੇ ਫਾਇਦੇ ਨਾਲ ਹੀ ਪੰਜਾਬ ਦੀ ਅਕਾਲੀ ਸਰਕਾਰ ਦੁਬਾਰਾ ਪਾਵਰ 'ਚ ਆਈ। ਓਕੇ, ਅੱਜ ਸਭ ਤੋਂ ਵੱਡਾ ਜਿਹੜਾ ਲਾਭ ਅਕਾਲੀ ਦਲ ਨੂੰ ਮਿਲ ਰਿਹਾ, ਕਿਉਂਕਿ ਮੈਂ ਪਿਛਲੇ 4-5 ਦਿਨਾਂ 'ਚੋਂ ਪੰਜਾਬ 'ਚ ਜਦੋਂ ਫੋਨ ਕਰਦਾ ਤਾਂ ਮੈਂ ਉਹਨਾਂ ਨੂੰ ਇਹ ਗੱਲ ਪੁੱਛਦਾ ਨਾ ਵੀ ਸੱਥਾਂ 'ਚ ਦੱਸੋ ਕੀ ਗੱਲ ਹੁੰਦੀ ਆ। ਉਹ ਜਦੋਂ ਦੱਸਦੇ ਨੇ ਵੀ ਸੱਥਾਂ 'ਚ ਅਕਾਲੀ ਦਲ ਦੇ ਹੱਕ 'ਚ ਫਿਰ ਲਹਿਰ ਆ ਗਈ ਆ ਮੋਦੀ ਦੇ ਨਾਂ ਆਉਣ ਕਰਕੇ। ਸੋ ਮੋਦੀ ਦਾ ਨਾਂ ਆਉਣਾ ਅੱਜ ਦੇ ਸਮਾਗਮ ਜਾਂ ਕੱਲ੍ਹ ਦੇ ਸਮਾਗਮ ਵਿੱਚ ਅਕਾਲੀ ਦਲ ਨੂੰ ਦੁਬਾਰਾ ਪਾਵਰ 'ਚ ਲਿਆਏਗਾ। ਪਰ ਨਹੀਂ, ਪਰ ਮੋਦੀ ਸਾਹਿਬ ਦਾ ਨਾਂ ਆਉਣਾ ਦਾ ਕੀ ਮਤਲਬ ਹੋਇਆ, ਉਹਦਾ ਕਿਵੇਂ ਫਾਇਦਾ ਹੋਊ ਅਕਾਲੀ ਦਲ ਨੂੰ? ਉਹਦਾ ਮਤਲਬ ਪੰਜਾਬ ਦੇ ਲੋਕ ਜੋ ਦੇਖਦੇ ਵੀ ਇਕੱਲਾ ਉਹ ਸਰਦਾਰ ਬਾਦਲ ਹੀ ਆ ਜਿਹੜਾ ਪੰਜਾਬ ਦੇ ਹਿੱਤਾਂ ਲਈ ਲੜ ਰਿਹਾ, ਬਾਕੀ ਤਾਂ ਸਭ ਹਟਾਉਣ ਵਾਲੇ ਹੀ ਨੇ। ਪਰ ਉੱਥੇ ਰਾਜਨਾਥ ਸਿੰਘ, ਅਮਿਤ ਸ਼ਾਹ ਅਤੇ ਬਾਬਾ ਰਾਮਦੇਵ ਵਗੈਰਾ ਵਗੈਰਾ ਤੇ ਆ ਹੀ ਰਹੇ ਆ। ਇਹਨਾਂ ਗੱਲਾਂ ਦਾ ਬਾਹਲਾ ਹੱਥ ਨਹੀਂ ਜਿੰਨਾ ਪ੍ਰਧਾਨ ਮੰਤਰੀ ਪਿਛਲੇ ਸਾਲ ਵੀ ਜਦੋਂ ਮਨਮੋਹਨ ਸਿੰਘ ਨਾ ਆਏ ਉਸੇ ਦਾ ਹੀ ਆਖਿਰ ਪੰਜਾਬ ਦੇ ਲੋਕਾਂ ਤੇ ਪਿਆ, ਕਿਉਂਕਿ ਮੈਂ ਸੱਥਾਂ ਦੀ ਗੱਲ ਜਾਣਦਾ ਰਹਿੰਦਾ ਨਾ। ਓਕੇ ਓਕੇ, ਇਨਫੈਕਟ ਲੋਕਾਂ ਨੂੰ ਲੱਗੂਗਾ ਕਿ ਬਾਦਲ ਸਾਹਿਬ ਵੀ ਉਹਨਾਂ ਦੇ ਜਿਹੜੇ ਹਿੱਤਾਂ ਦੀ ਸੁਰੱਖਿਆ ਜਿਹੜੀ ਆ ਸੁਰੱਖਿਆ ਕਰ ਸਕਦੇ ਆ। ਸੋ ਇਸ ਕਰਕੇ ਬਾਦਲ ਸਾਹਿਬ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਵਾ। ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਡੈਫੀਨੇਟਲੀ ਅਕਾਲੀ ਦਲ ਨੂੰ
ਅਕਾਲੀ ਦਲ ਨੂੰ ਫਾਇਦਾ ਹੋਊਗਾ। ਜਿਹੜਾ ਇਹ 350ਵਾਂ ਇਨਫੈਕਟ ਅਨੰਦਪੁਰ ਸਾਹਿਬ ਦਾ ਦਿਨ ਮਨਾਇਆ ਜਾ ਰਿਹਾ ਵਾ, ਇਹ 3 ਦਿਨਾਂ ਦਾ ਸਮਾਗਮ ਸੀ। ਇਨਫੈਕਟ ਕੱਲ੍ਹ ਵੀ ਕੁਝ ਫੰਕਸ਼ਨ ਸੀ, ਪਰਸੋਂ ਵੀ ਕੁਝ ਫੰਕਸ਼ਨ ਸੀ, ਔਰ ਅੱਜ ਜਿਹੜਾ ਮੁੱਖ ਸਮਾਗਮ ਹੈ। ਜਿਵੇਂ ਦੱਸਿਆ ਕਿ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਉੱਥੇ ਆਉਣਾ ਸੀ, ਉਹਨਾਂ ਦਾ ਫਿਰ ਲਾਸਟ ਮੂਮੈਂਟ 'ਤੇ ਕੈਂਸਲ ਹੋ ਗਿਆ। ਮੰਨਿਆ ਜਾਂਦਾ ਵਾ ਕਿ ਸ਼ਾਇਦ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਵਾ ਤਿਹਾੜ ਜੇਲ੍ਹ ਤੋਂ, ਸ਼ਾਇਦ ਉਹਦੇ ਕਰਕੇ ਨਰਿੰਦਰ ਮੋਦੀ ਨਾਰਾਜ਼ ਹੋ ਕੇ ਸ਼ਾਇਦ ਨਹੀਂ ਆਏ। ਪਰ ਕੁਝ ਲੋਕ ਇਹ ਵੀ ਫੀਲ ਕਰਦੇ ਆ ਕਿ ਦਿੱਲੀ ਦੇ ਵਿੱਚ ਤਨਜ਼ਾਨੀਆ ਦੇ ਰਾਸ਼ਟਰਪਤੀ ਜਿਹੜੇ ਆ ਉਹਨਾਂ ਨੇ ਅੱਜ ਆਉਣਾ ਸੀ, ਔਰ ਉਸ ਕਰਕੇ ਉਸ ਰੁਝੇਵੇਂ ਕਰਕੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਜਿਹੜੇ ਆ ਉਹ ਮੁੱਖ ਮੰਤਰੀ ਦਾ ਸੱਦਾ ਐਕਸੈਪਟ ਨਹੀਂ ਕਰ ਸਕੇ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਗੁਰਚਰਨ ਬੋਲਦੀ ਹਾਂ। ਹਾਂਜੀ ਗੁਰਚਰਨ ਕੌਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਕਈ ਦਿਨਾਂ ਤੋਂ ਤੁਸੀਂ ਕਾਲ ਨਹੀਂ ਕੀਤਾ, ਬਿਜ਼ੀ ਰਹਿ ਲੱਗਦੇ ਜੀ। ਹਾਂਜੀ ਥੋੜ੍ਹਾ ਬਿਜ਼ੀ ਸੀ। ਹਾਂਜੀ ਹਾਂਜੀ ਵੀਰ ਜੀ, ਵੀ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਇਹ ਬਾਦਲ ਸਾਹਿਬ ਨੇ ਪੰਥਕ ਏਜੰਡੇ ਦਾ ਪੱਤਾ ਖੇਡਿਆ ਵੀ ਇਹਦੇ ਨਾਲ ਕੋਈ ਅਸਰ ਪਊਗਾ। ਜਿਹੜੇ ਪਹਿਲੇ ਕਾਲਰਸ ਨੇ ਕਾਲ ਕੀਤੀ ਸੀ ਖੁੰਡ ਚਰਚਾ, ਇਹ ਅਜੀਤ ਅਖਬਾਰ ਵਾਲੇ ਲਿਖਦੇ ਆ, ਕਿਉਂਕਿ ਅਜੀਤ ਅਖਬਾਰ ਵਾਲੇ ਤਾਂ ਬਾਦਲਾਂ ਦੇ ਹੱਥ ਠੋਕੇ ਆ। ਉਹਨਾਂ ਨੇ ਇਹ ਲਿਖਿਆ ਬਈ ਇਹਦਾ ਫਾਇਦਾ ਮੋਦੀ ਦੇ ਨਾਮ ਦਾ ਬਾਦਲ ਨੂੰ ਹੋਊਗਾ। ਉਹ ਕਿਵੇਂ ਹੋਊਗਾ? ਇਹੀ ਬਾਦਲ ਕਹਿ ਰਹੇ ਸੀ ਸਾਨੂੰ ਮੋਦੀ ਟਰੱਕ ਭਰ ਕੇ ਦੇਊਗਾ ਨੋਟਾਂ ਦੇ, ਉਹ ਤਾਂ ਆਏ ਨਹੀਂ ਪੰਜਾਬ ਲਈ, ਤੇ ਉਹ ਪੰਜਾਬ ਦੇ ਲੋਕ ਭੁੱਲ ਗਏ। ਹਾਂ ਬਿਲਕੁਲ, ਇਨਫੈਕਟ ਆਸ ਸੀਗੀ ਕਿ ਜਿਵੇਂ ਹੁਣੇ ਪਿੱਛੇ ਜੇ ਕਸ਼ਮੀਰ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਵਾ, ਇੱਕ ਆਸ ਸੀ ਵੀ ਪੰਜਾਬ ਨੂੰ ਵੀ ਸਪੈਸ਼ਲ ਪੈਕੇਜ ਦਿੱਤਾ ਜਾਊਗਾ ਔਰ ਉਹਦੇ ਨਾਲ ਇੱਥੋਂ ਦੀ ਇੰਡਸਟਰੀ ਹੋਰ ਵਿਕਾਸ ਨੂੰ ਫਾਇਦਾ ਹੋਊਗਾ। ਪਰ ਹੁਣ ਨਰਿੰਦਰ ਮੋਦੀ ਹੁਣੀ ਤਾਂ ਪੰਜਾਬ ਆਏ ਨਹੀਂ, ਸੋ ਜਿਹੜਾ ਪੈਕੇਜ ਆ ਉਹ ਵੀ ਵਿੱਚੇ ਰਹਿ ਗਿਆ ਵਾ। ਸੋ ਇਸ ਕਰਕੇ ਇਨਫੈਕਟ ਮੇਰਾ ਖਿਆਲ ਆ, ਕਿਉਂਕਿ ਮੋਦੀ ਸਾਹਿਬ ਨਹੀਂ ਆਏ, ਇਹਦੇ ਕਰਕੇ ਮੇਰਾ ਖਿਆਲ ਅਕਾਲੀ ਦਲ ਔਰ ਭਾਜਪਾ ਦੇ ਵਿੱਚ ਜਿਹੜੇ ਡਿਫਰੈਂਸਿਸ ਆਲਰੇਡੀ ਹੈ ਹਨ, ਉਹਨਾਂ 'ਚ ਵੀ ਉਹ ਵੀ ਵੱਧ ਸਕਦੇ ਆ, ਕਿਉਂਕਿ ਹੁਣ ਉਹ ਜਿਹੜੀ ਨਜ਼ਦੀਕੀ ਆ ਹੌਲੀ ਹੌਲੀ ਜਿਹੜੀ ਆ ਉਹ ਘੱਟ ਰਹੀ ਆ। ਔਰ ਜੇ ਅਕਾਲੀ ਦਲ ਪੰਥਕ ਏਜੰਡਾ ਲੈਂਦਾ ਵਾ ਤਾਂ ਉਹ ਭਾਜਪਾ ਤੋਂ ਵੀ ਦੂਰ ਚਲੇ ਜਾਣਗੇ, ਔਰ ਲੋਕ ਜਿਹੜੇ ਆ ਮੇਰੇ ਖਿਆਲ ਉਹ, ਜਿਵੇਂ ਇੱਕ ਹੋਰ ਪਹਿਲਾਂ ਕਾਲਰ ਨੇ ਕਿਹਾ ਕਿ ਲੋਕ ਹੁਣ ਕਾਫੀ ਹੱਦ ਤੱਕ ਸਮਝ ਚੁੱਕੇ ਆ ਵੀ ਇਹਨਾਂ ਦੀ ਸਟ੍ਰੈਟਜੀ ਕੀ ਆ, ਔਰ ਉਹ ਮੇਰੇ ਖਿਆਲ ਥੋੜ੍ਹੀ ਬਹੁਤ ਅੱਗੇ ਨਾਲ ਜਾਗਰੂਕਤਾ ਵੀ ਆਈ ਆ। ਔਰ ਇੱਕ ਹੋਰ ਰੀਜ਼ਨ ਆ ਜਿਹਦੇ ਕਰਕੇ ਜਿਹਦਾ ਬਹੁਤ ਵੱਡਾ ਅਸਰ ਉਹ ਇਹ ਆ ਵੀ ਬਾਹਰੋਂ NRI ਦਾ ਅਸਰ, NRI ਜਿਹੜੇ ਆ ਉਹ, ਕਿਉਂਕਿ ਪੰਜਾਬ ਦਾ ਜਿਹੜਾ ਮਾਪਦੰਡ ਹੈ ਇੱਥੋਂ ਦੀ ਵਿਕਾਸ ਦਾ ਮਾਪਦੰਡ ਉਹ ਬਾਹਰਲੇ ਮੁਲਕਾਂ ਨਾਲ ਕੰਪੇਅਰ ਕਰਦੇ ਆ, ਸੋ ਉਹ ਬਹੁਤੇ ਫੀਲ ਕਰਦੇ ਆ ਕਿ ਪੰਜਾਬ ਦੇ ਵਿੱਚ ਜਿਹੋ ਜਿਹੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਉਹ ਬਿਲਕੁਲ ਨਹੀਂ ਹੋਈ, ਔਰ ਕਿਉਂਕਿ ਉਹਨਾਂ ਦੇ ਅੱਗੇ ਰਿਸ਼ਤੇਦਾਰ ਆ ਇੱਥੇ, ਸੋ ਉਹਨਾਂ ਦਾ ਵੀ ਇੱਥੇ ਅਸਰ ਕਾਫੀ ਪਊਗਾ। ਬਹੁਤ ਸਾਰੇ ਉਹਨਾਂ 'ਚੋਂ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਨਹੀਂ ਹਨ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ, ਉਹਨਾਂ ਦਾ ਵਿਚਾਰ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੈਲੋ ਹੈਲੋ ਹੈਲੋ, ਮੈਂ ਬਲਦੇਵ ਸਿੰਘ ਬੋਲਦਾ ਹਾਂ USA ਤੋਂ। ਬਲਦੇਵ ਸਿੰਘ ਜੀ, ਕਿਹੜੇ ਸ਼ਹਿਰ ਤੋਂ ਬੋਲ ਰਹੇ ਤੁਸੀਂ? USA ਤੋਂ? ਹਾਂ USA ਤੋਂ, ਅਟਲਾਂਟਾ ਤੋਂ ਜੀ। ਹਾਂ ਅਟਲਾਂਟਾ ਤੋਂ ਬਲਦੇਵ ਸਿੰਘ ਜੀ, ਪਹਿਲੀ ਵਾਰੀ ਕਾਲ ਕਰ ਰਹੇ ਕਿ ਪਹਿਲਾਂ ਵੀ ਕਦੀ ਕਾਲ ਕੀਤੀ ਆ? ਹਾਂ USA ਤੋਂ, ਅਟਲਾਂਟਾ ਜੋਰਜੀਆ। ਤੁਸੀਂ ਪਹਿਲਾਂ ਵੀ ਕਾਲ ਕੀਤੀ ਆ? ਮੈਂ 2 ਵਾਰਾਂ ਕਾਲ ਕੀਤੀ ਆ। ਹਾਂਜੀ ਹਾਂਜੀ ਹਾਂਜੀ, ਬਲਦੇਵ ਸਿੰਘ ਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ? ਮੈਂ ਕਹਿਣਾ ਇਹੋ ਚਾਹੁੰਦਾ ਵਾਂ, ਜਿਹੜਾ ਬਾਦਲ ਆ ਬਹੁਤ ਨੇਕ ਬੰਦਾ ਵਾ ਜੀ, ਇਹਨਾਂ ਦੀ ਪਾਰਟੀ ਨੂੰ ਜਿੱਤਣਾ। ਮੰਨ ਮੋਦੀ ਸਾਹਿਬ ਨਹੀਂ ਆ ਰਹੇ, ਉਹਨਾਂ ਸਮਝਿਆ ਵੀ ਇਹ ਵੀ ਵੀ ਗੱਲ ਚੰਗੀ ਕਰਨਗੇ, ਵੀ ਉਹਨਾਂ ਨੂੰ ਅੱਗੇ ਕਈਆਂ ਥਾਵਾਂ ਗਏ ਮਨ। ਸੋ ਬਲਦੇਵ ਸਿੰਘ ਜੀ, ਤੁਸੀਂ ਕਿਹਾ ਬਾਦਲ ਸਾਹਿਬ ਨੇਕ ਬੰਦੇ ਨੇ ਔਰ ਇਹਨਾਂ ਨੇ ਜਿੱਤਣਾ, ਤੁਹਾਨੂੰ ਲੱਗਦਾ ਵੀ ਜਿਹੜਾ ਟਰਾਂਸਪੋਰਟ ਸੈਕਟਰ ਦਾ ਜਿਹੜੇ ਘੁਟਾਲੇ ਬਾਹਰ ਆ ਰਹੇ ਆ, ਜਿਹੜਾ ਰੇਤਾ ਬਜਰੀ ਕੇਬਲ ਸ਼ੇਬਲ ਆ, ਜਿਹੜਾ ਗੱਲਾਂ ਹੋ ਰਹੀਆਂ ਵੀ ਇਹ ਸਭ ਕੁਛ ਬਾਦਲ ਪਰਿਵਾਰ ਨੇ ਸੰਭਾਲਿਆ ਵਾ ਔਰ ਲੋਕਾਂ ਨੂੰ ਇਨਸਾਫ਼ ਨਹੀਂ ਮਿਲ ਰਿਹਾ, ਉਹਦਾ ਕੋਈ ਅਸਰ ਨਹੀਂ ਪਊਗਾ ਵੋਟਾਂ 'ਤੇ? ਅਸਰ ਨਹੀਂ ਪੈਣਾ, ਅਸਰ ਇਹਨਾਂ ਘਾਲੇ ਮਾਲੇ ਕਰ ਜਾਣੇ, ਤੁਹਾਨੂੰ ਪਤਾ ਹੀ ਹੈ ਕਿ ਨਹੀਂ, ਇਹਨਾਂ ਨੇ ਘਾਲਾ ਮਾਲਾ ਕਰ ਲੈਣਾ। ਆਹੋ ਘਾਲੇ ਮਾਲੇ ਕਰਦੇ, ਤੁਹਾਨੂੰ ਅੱਗੇ ਵੀ ਪਤਾ ਹੀ ਹੈ। ਸੋ ਤੁਸੀਂ ਤੁਸੀਂ ਇੱਕ ਵਿਅੰਗਮਈ ਤਰੀਕੇ ਨਾਲ ਕਹਿ ਰਹੇ ਜੇ ਵੀ ਬਹੁਤ ਨੇਕ ਬੰਦੇ ਨੇ, ਠੀਕ ਹੈ ਗੱਲ। ਆਹ ਇਹਨਾਂ ਜ਼ਮੀਨਾਂ ਦੇ ਵਿੱਚ ਜਦੋਂ ਅਸੀਂ ਮਤਲਬ ਮੈਂ ਅੰਮ੍ਰਿਤਸਰ ਤੋਂ ਰਹਿਣ ਵਾਲਾ, ਮਤਲਬ ਮਿਹਰਬਾਨੀ ਬਲਦੇਵ ਸਿੰਘ ਜੀ। ਇੱਕ ਹੋਰ ਸੱਜਣ ਨੇ ਇਸ ਵੇਲੇ ਸਾਡੇ ਨਾਲ, ਉਹਨਾਂ ਦਾ ਵਿਚਾਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ, ਸਤਿ ਸ਼੍ਰੀ ਅਕਾਲ, ਬਖਸ਼ੀਸ਼ ਕਿੱਥੋਂ ਬੋਲ ਰਹੇ? ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ? ਥੋੜ੍ਹੀ ਆਵਾਜ਼ ਠੀਕ ਨਹੀਂ ਆ ਰਹੀ, ਪਰ ਦੱਸੋ ਫਿਰ ਵੀ, ਸ਼ਾਇਦ ਆਵਾਜ਼ ਅੱਗੇ ਠੀਕ ਹੋ ਜਾਵੇ।
ਥੋੜਾ ਜਿਹਾ ਆਪਣੇ ਟੈਲੀਫੋਨ ਤੋਂ ਦੂਰ ਹੋ ਕੇ ਬੋਲੋ ਜ਼ਰਾ। ਹਾਂਜੀ ਜੋ ਦਿੱਲੀ 'ਚ ਹੋਇਆ ਵਾ ਉਹੀ ਪੰਜਾਬ 'ਚ ਹੋਣਾ, ਯਾਨੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਸ਼ਾਨਦਾਰ ਜਿੱਤ ਹੋਈ ਸੀ, 70 ਸੀਟਾਂ 'ਚੋਂ 67 ਸੀਟਾਂ ਲੈ ਗਏ ਸੀ। ਤੋ ਤੁਹਾਡਾ ਕਹਿਣ ਦਾ ਮਤਲਬ ਵੀ ਇੱਥੇ ਵੀ ਇੱਕ ਹੂੰਝਾ ਫੇਰ ਜਿੱਤ ਜਿਹੜੀ ਆ ਅਕਾਲੀ ਦਲ ਦੇ ਖਿਲਾਫ ਪਾਰਟੀਆਂ ਦੀ ਹੋਊ, ਔਰ ਖਾਸ ਕਰਕੇ ਆਮ ਆਦਮੀ ਪਾਰਟੀ ਦੀ। ਮੇਰੇ ਖਿਆਲ ਇਹੋ ਹੀ ਤੁਹਾਡਾ ਵਿਚਾਰ ਆ। ਇੱਕ ਹੋਰ ਸੱਜਣ ਇਸ ਵੇਲੇ ਸਾਡੇ ਨਾਲ ਟੈਲੀਫੋਨ 'ਤੇ ਪਿਆਸ ਨੇ, ਦੇਖਦੇ ਹਾਂ ਉਹਨਾਂ ਦਾ ਕੀ ਪ੍ਰਸਤਾਵ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਸੂਬੇ ਦਾ ਹਰਮੇਲ ਸਿੰਘ, ਜੁਬਾ ਸਿਟੀ। ਹਾਂਜੀ ਹਾਂਜੀ ਹਰਮੇਲ ਜੀ, ਮੈਂ ਇੱਕ ਤਾਂ ਤੁਹਾਡੇ ਪਰਸਨਲ ਜਿਹੜਾ ਚੈਨਲ ਆ ਇਹਦੇ ਬਾਰੇ ਦੱਸਣਾ ਚਾਹੁੰਦਾ ਕਿ ਚੈਨਲ ਵਿੱਚ ਕਦੇ ਕਦੇ ਬੰਦ ਹੋ ਜਾਂਦਾ ਕੁਛ ਮਿੰਟਾਂ ਵਾਸਤੇ, ਪਤਾ ਨਹੀਂ ਜਾਂ ਤਾਂ ਤੁਹਾਡੇ ਕੋਈ ਟੈਕਨੀਕਲ ਖਰਾਬੀ ਆਉਂਦੀ ਹੈ ਜਾਂ ਇੱਥੇ ਕੋਈ ਗੜਬੜ ਆ। ਕੀ ਬਿਲਕੁਲ ਟੋਟਲ ਬਲੈਕ ਸਕਰੀਨ ਹੋ ਜਾਂਦੀ ਹੈ ਜਾਂ ਵਿੱਚ ਡਿਸਟਰਬੈਂਸ ਆਉਂਦੀ ਆ? ਨਹੀਂ, ਬਲੈਕ ਸਕਰੀਨ ਹੋ ਜਾਂਦੀ ਯਾਰ, ਖਾਸ ਕਰ ਕੱਲ੍ਹ ਜਦੋਂ ਮੈਂ ਤੁਹਾਡਾ ਰੀ ਰਿਕਾਰਡ ਦੇਖ ਰਿਹਾ ਸੀਗਾ ਨਾ, ਅਤੇ ਉਸ ਵੇਲੇ ਕਾਫੀ ਦੇਰ ਤੱਕ ਇਹ ਬੰਦ ਰਿਹਾ ਰਿਕਾਰਡਡ ਪ੍ਰੋਗਰਾਮ ਦੇ ਵਿੱਚ। ਹਾਂਜੀ, ਰਿਕਾਰਡਡ 'ਤੇ ਵੀ ਹੁੰਦਾ, ਜਿੱਦਾਂ ਹੁਣ ਵੀ ਤੁਸੀਂ ਚਲਾਉਂਦੇ ਨਾ ਤਾਂ ਵੀ 5-7 ਸੈਕਿੰਡ ਵਾਸਤੇ ਬੰਦ ਹੋ ਜਾਂਦਾ ਆ, ਕਾਲੀ ਸਕਰੀਨ ਹੋ ਜਾਂਦੀ ਆ। ਹਰਮੇਲ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਹ ਗੱਲ ਸਾਡੇ ਧਿਆਨ ਦੇ ਵਿੱਚ ਲਿਆਂਦੀ। ਡੈਫੀਨੇਟਲੀ ਸਾਡੀ ਜਿਹੜੀ ਤਕਨੀਕੀ ਟੀਮ ਆ ਉਹ ਇਹਦੇ 'ਤੇ ਧਿਆਨ ਕਰੂਗੀ। ਡੈਫੀਨੇਟਲੀ ਜੇ ਤੁਸੀਂ ਕਹਿ ਰਹੇ ਜੇ ਤਾਂ ਕੋਈ ਤਕਨੀਕੀ ਪ੍ਰੋਬਲਮ ਜ਼ਰੂਰ ਹੋਊਗੀ, ਔਰ ਅਸੀਂ ਇਹਨੂੰ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇਹ ਪ੍ਰੋਬਲਮ ਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਹਰਮੇਲ ਸਿੰਘ ਜੀ, ਅੱਜ ਵਾਲੇ ਮਸਲੇ 'ਤੇ ਕੁਛ ਕਹਿਣਾ ਚਾਹੁੰਦੇ ਜੇ ਵੀ ਕੀ ਬਾਦਲ ਸਾਹਿਬ ਦਾ ਜਿਹੜਾ ਇਸ ਵੇਲੇ ਉਹ ਧਰਮ ਨੂੰ ਜ਼ਿਆਦਾ ਮਹੱਤਤਾ ਦੇ ਰਿਹਾ, ਜ਼ਿਆਦਾ ਅਹਿਮ ਜਿਹੜੇ ਧਰਮ ਦੇ ਮਸਲੇ ਆ ਉਹ ਅੱਗੇ ਲੈ ਕੇ ਆ ਰਹੇ, ਇਹਨਾਂ ਦਾ ਫਾਇਦਾ ਹੋਊਗਾ ਉਹਨਾਂ ਨੂੰ 2017 ਚੋਣਾਂ ਦੇ ਵਿੱਚ? ਦੇਖੋ ਜੀ, ਇਹਨਾਂ ਨੂੰ ਹੋਪ ਤਾਂ ਬਹੁਤ ਜ਼ਿਆਦਾ, ਬੜੇ ਬੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ, ਕਦੀ ਕੋਈ ਕਿਸੇ ਜਗ੍ਹਾ 'ਤੇ ਕੋਈ ਯਾਦਗਾਰ ਸਟੈਬਲਿਸ਼ ਕਰਦੇ ਆ, ਕਿਤੇ ਕੁਛ ਕਰਦੇ ਆ, ਕਦੇ ਪ੍ਰੋਗਰਾਮ ਹੋਰ ਤਰ੍ਹਾਂ ਦੇ ਕਰਦੇ ਆ। ਹੁਣ ਮਹਾਰਾਜ ਦੇ ਸ਼ਾਸਤਰ ਜਿਹੜੇ ਉਹਨਾਂ ਨੂੰ ਪਿੰਡ ਪਿੰਡ ਵਿੱਚ ਦਿਖਾ ਰਹੇ ਆ, ਇਹ ਲਾਹਾ ਤਾਂ ਕਾਫੀ ਲੈਣਾ ਚਾਹੁੰਦੇ ਆ। ਇਸੇ ਤਰ੍ਹਾਂ ਹੋਪ ਜਿਹੜੀ ਸੀ ਕਾਂਗਰਸ ਨੂੰ ਵੀ ਪਿਛਲੀਆਂ ਚੋਣਾਂ ਵਿੱਚ ਬਹੁਤ ਸੀ, ਹਰ ਬੰਦਾ ਕਹੀ ਕਹਿੰਦਾ ਸੀ ਵੀ ਕਾਂਗਰਸ ਆਊਗੀ ਕਾਂਗਰਸ ਆਊਗੀ, ਲੇਕਿਨ ਜਿਸ ਤਰ੍ਹਾਂ ਕਾਂਗਰਸ ਮੂੰਹ ਪਾੜ ਡਿੱਗਿਆ ਇਸੇ ਤਰ੍ਹਾਂ ਬਾਦਲ ਡਿੱਗੇਗਾ। ਮਿਹਰਬਾਨੀ। ਤੁਹਾਡਾ ਮਤਲਬ ਹੈ ਜਿਵੇਂ ਕਾਂਗਰਸ ਡਿੱਗੀ ਹੈ ਇਸੇ ਤਰ੍ਹਾਂ ਹੀ ਬਾਦਲ ਡਿੱਗੇਗਾ, ਇਹਦਾ ਮਤਲਬ ਹੈ ਇਹਦਾ ਇਹਨਾਂ ਨੂੰ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹਦਾ ਬਹੁਤਾ ਫਾਇਦਾ ਉਹਨਾਂ ਨੂੰ ਨਹੀਂ ਹੋਣਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਇਸ ਮਸਲੇ 'ਤੇ ਕੀ ਨਜ਼ਰੀਆ ਵਾ ਵੀ ਪੰਥਕ ਕਾਰਡ ਬਾਦਲ ਸਾਹਿਬ ਦਾ ਚੱਲੂ ਕਿ ਨਹੀਂ ਚੱਲੂ। ਹੈਲੋ। ਹੈਲੋ, ਹਾਂਜੀ ਹਾਂਜੀ, ਮੈਂ ਦੀਪਿੰਦਰ ਸਿੰਘ ਬੋਲ ਰਿਹਾ ਆਪਣਾ ਫੀਨਿਕਸ ਤੋਂ। ਹਾਂਜੀ ਜਤਿੰਦਰ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਤੁਹਾਡਾ ਕੀ ਵਿਚਾਰ ਹੈ? ਹਾਂਜੀ, ਜਿਹੜਾ ਪੰਥਕ ਏਜੰਡਾ ਤੁਸੀਂ ਕਹਿ ਰਹੇ ਹੋ ਉਹ ਤਾਂ ਮੈਨੂੰ ਲੱਗਦਾ ਵੀ ਦਿਨੋਂ ਦਿਨ ਦੂਰ ਹੁੰਦੇ ਜਾ ਰਿਹਾ। ਤੁਸੀਂ ਦੇਖੋ ਵੀ ਜਿਹੜਾ ਆਪਣਾ ਘੱਲੂਘਾਰ ਦਿਵਸ ਹੁੰਦਾ ਉੱਥੇ ਹਰ ਵਾਰ ਇਹ ਕੁਛ ਨਾ ਕੁਛ ਇਹੋ ਜਿਹਾ ਕੁਛ ਕਰਦੇ ਆ, ਜਿਹੜਾ ਉੱਥੇ ਵੀ ਸਿੱਖ ਸੰਗਤਾਂ ਦੇ ਵਿੱਚ ਕੋਈ ਦੁਵਿਧਾ ਬਣ ਜੇ। ਜਿਹੜੇ ਲੋਕੀ ਪੰਥਕ ਸੋਚ ਰੱਖਦੇ ਆ ਉਹ ਅਜੇ ਵੀ ਜਿਹੜੇ ਆਪਣਾ ਅਸਲੀ ਸਿੱਖ ਮਸਲਾ ਹੈ ਉਹ ਆਪਣਾ ਹੈਗਾ ਘੱਲੂਘਾਰ ਆ, 1984 ਦੇ ਦੰਗੇ, ਉਹਨਾਂ ਉਹਨਾਂ ਲਈ ਤਾਂ ਇਹ ਕੁਛ ਅਜੇ ਤੱਕ ਕਰ ਨਹੀਂ ਸਕੇ। ਤੇ ਮੈਨੂੰ ਨੀ ਲੱਗਦਾ ਵੀ ਜਿਹੜੇ ਬਾਕੀ ਲਿਫਾਫੇਬਾਜ਼ੀ ਕਰ ਰਹੇ ਆ ਉਹਦੇ ਨਾਲ ਜਿਹੜੇ ਕੋਈ ਪੰਥਕ ਸੋਚ ਰੱਖਦੇ ਆ ਉਹ ਉਹਨਾਂ ਤੇ ਕੋਈ ਅਸਰ ਹੋਊਗਾ। ਤੇ ਬਾਕੀ ਰਹੀ ਗੱਲ ਚੋਣ ਜਿੱਤਣ ਦੀ ਗੱਲ, ਉਹ ਤਾਂ ਐਂਡ ਤੇ ਗੇਮ ਹੋਊਗੀ ਜੀ, ਕਿੰਨੀਆਂ ਇਹ ਆਪਦੇ ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ ਆ ਕਿੰਨੇ ਉਹਨਾਂ ਨੂੰ ਪਾੜਦੇ ਆ, ਕਿੰਨੇ ਆਜ਼ਾਦ ਉਮੀਦਵਾਰ ਖੜੇ ਕਰਦੇ ਆ, ਉਹ ਤੇ ਡਿਪੈਂਡ ਕਰਦਾ। ਜਤਿੰਦਰ ਸਿੰਘ ਜੀ, ਜਿਹੜੀ ਬਾਦਲ ਸਾਹਿਬ ਨੇ ਜਿਹੜੀ ਬਾਣੀ ਜੋ ਤੁੱਕ ਉਹਨਾਂ ਨੇ ਇਸਤੇਮਾਲ ਕੀਤੀ ਆ, ਜਿਹੜੀ ਕਹਿ ਰਹੇ ਆ ਕਿ ਰਾਜ ਬਿਨਾਂ ਨਾ ਹੀ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਾਲੇ ਮਾਲੇ ਹੈ, ਯਾਨੀ ਕਹਿਣ ਦਾ ਭਾਵ ਇਹ ਆ ਕਿ ਜਿਹੜੀ ਤਾਕਤ ਸਿਆਸੀ ਤਾਕਤ ਬਿਨਾਂ ਧਰਮ ਨਹੀਂ ਚੱਲਦਾ, ਔਰ ਬਿਨਾਂ ਧਰਮ ਦੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬੇਤਰਤੀਬੀ ਆਉਂਦੀ ਹੈ, ਇਹਦਾ ਕਿੰਨਾ ਕੁ ਅਸਰ ਹੋਊਗਾ ਚੋਣਾਂ ਦੇ ਉੱਤੇ? ਨਹੀਂ, ਉਹ ਤਾਂ ਆਪਣਾ ਸੰਤ ਜਰਨੈਲ ਸਿੰਘ ਪੰਡਰਾਣੇ ਵੀ ਇਹੀ ਕੁਛ ਕਹਿੰਦੇ ਸੀਗੇ, ਤੇ ਮੈਨੂੰ ਨੀ ਲੱਗਦਾ ਵੀ ਲੋਕ ਕਈ ਹੁਣ ਇਸ ਗੱਲ ਦਾ ਇੱਥੇ ਅਸਰ ਹੋਊਗਾ। ਜਿਹੜੇ ਪੰਥਕ ਸੋਚ ਰੱਖਦੇ ਆ ਉਹ ਤਾਂ ਮੈਨੂੰ ਲੱਗਦਾ ਵੀ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਜਾਂ ਇਹੋ ਜਿਹੇ ਗਰਮ ਖਿਆਲੀਆਂ ਨੂੰ ਵੋਟਾਂ ਪਾਉਣਗੇ, ਉਹ ਵੀ ਅੱਗੇ ਡਿਪੈਂਡ ਕਰਦਾ ਵੀ ਉਹੋ ਜਿਹੇ ਕਿੰਨੇ ਕੁ ਬੰਦੇ ਖੜੇ ਹੁੰਦੇ ਆ, ਤੇ ਉਹ ਤਾਂ ਹੁਣ ਬਾਦਲ ਸਾਹਿਬ ਦੇ ਜਿਹੜੇ ਸਟੰਟ ਆ ਮੈਨੂੰ ਨੀ ਲੱਗਦਾ ਪੁਰਾਣੇ ਹੋ ਗਏ। ਬਾਕੀ ਹੁਣ ਸੋਚ ਗਰਮ ਖਿਆਲੀ ਜਿਹੜੇ ਆ ਇਹੋ ਜਿਹੀ ਜਿਹੜੇ ਪੰਥਕ ਸੋਚ ਰੱਖਦੇ ਆ ਉਹ ਗਰਮ ਖਿਆਲੀ ਨੂੰ ਵੋਟ ਪਾਉਣਗੇ ਔਰ ਅਕਾਲੀ ਦਲ ਨੂੰ ਸ਼ਾਇਦ ਨਹੀਂ ਵੋਟ ਪਾਉਣਗੇ, ਤੁਹਾਡਾ ਖਿਆਲ ਹੈ? ਮੇਰੇ ਜਤਿੰਦਰ ਜੀ, ਮਿਹਰਬਾਨੀ, ਇੱਕ ਹੋਰ ਕਾਲ ਲੈ ਕੇ ਫਿਰ ਅਸੀਂ ਇੱਕ ਛੋਟੀ ਜੀ ਬ੍ਰੇਕ ਲਵਾਂਗੇ। ਹੈਲੋ, ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਅਮਰੀਕ ਸਿੰਘ ਬੋਲਦਾ ਜੀ ਮਿਸ਼ੀਗਨ ਤੋਂ। ਹਾਂਜੀ ਅਮਰੀਕ ਸਿੰਘ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਹਾਂਜੀ, ਅੱਜ ਦਾ ਜਿਹੜਾ ਟਾਪਿਕ ਹੈਗਾ ਜੀ ਉਹ
ਜਿਹੜਾ ਬਾਦਲ ਸਾਹਿਬ ਦਾ ਜਿਹੜਾ ਹੈਗਾ ਪੱਤਾ ਚੱਲੂ ਕਿ ਨਹੀਂ ਧਾਰਮਿਕ ਜੀ, ਇਹ ਮਤਲਬ ਡਿਪੈਂਡ ਕਰਦਾ ਜੀ, ਜੇ ਆਪਾਂ ਜਿਹੜੀ ਸਾਰੇ ਜਿਹੜੇ ਵੀ ਆਪੋਜੀਸ਼ਨ ਦੇ ਵਿੱਚ ਪਾਰਟੀਆਂ ਹੈਗੀਆਂ, ਜੇ ਉਹ ਇੱਕੋ ਕਿ ਇਹਨਾਂ ਦੇ ਅਗੇਂਸਟ ਲੜਨ, ਫਿਰ ਤਾਂ ਜੀ ਇਹਨਾਂ ਦੀ ਕੋਈ ਹਿੰਮਤ ਨਹੀਂ, ਇਹ ਆ ਜਾਣ। ਪਰ ਜਿਸ ਤਰ੍ਹਾਂ ਹੁਣ ਪਾਟੋ ਧਾੜ ਹੋਈਆਂ, ਇੱਕ ਇੱਕ ਪਾਰਟੀ ਦੇ ਦੋ ਦੋ ਤਿੰਨ ਤਿੰਨ ਅੱਗੇ ਬ੍ਰਾਂਚਾਂ ਬਣ ਰਹੀਆਂ, ਨਾਰਾਜ਼ ਹੋ ਕੇ, ਉਹ ਜੇ ਇਸ ਤਰ੍ਹਾਂ ਚੱਲਦਾ ਰਿਹਾ ਸਤਾਰਾਂ ਤੱਕ, ਫਿਰ ਉਹ ਤਾਂ ਜ਼ਰੂਰ ਇਹ ਲਾਹਾ ਚੱਕਣਗੇ, ਅਕਾਲੀ ਦਲ ਬਾਦਲ ਨੂੰ ਲਾਹਾ ਪੂਰਾ ਉਹਨੂੰ ਫਾਇਦਾ ਮਿਲੂਗਾ। ਔਰ ਪਿਛਲੀਆਂ ਇਲੈਕਸ਼ਨਾਂ ਵੀ ਇਹ ਜਿਹੜੇ ਕਾਂਗਰਸ ਦੀ ਜਿਹੜੇ ਆਪਸ ਦੇ ਵਿੱਚ ਪਾਟੋ ਧਾੜ ਹੋਈ ਵੀ ਸੀਗੀ, ਤਾਂ ਹੀ ਇਹ ਜਿੱਤੇ, ਇਹਨਾਂ ਨੂੰ ਇਹ ਆਪ ਹੈਰਾਨ ਹੋ ਗਏ ਵੀ ਅਸੀਂ ਜਿੱਤ ਗਏ। ਪਰ ਉਹ ਜੀ ਫਿਰ ਪਾਟੋ ਧਾੜ ਤੇ ਹਾਲੇ ਵੀ ਰਹੂਗੀ। ਦੇਖੋ ਜੀ, ਕਾਂਗਰਸ ਜੇ ਇਕੱਠੀ ਹੋ ਵੀ ਜਾਵੇ ਤੇ ਇੱਕ ਪਾਸੇ ਕਾਂਗਰਸ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਆ, ਔਰ ਜੇ ਭਾਜਪਾ ਨੇ ਵੀ ਇਲੈਕਸ਼ਨ ਅੱਡ ਲੜੀ ਤੇ ਫਿਰ ਤਿੰਨ ਵਿਰੋਧੀ ਧਿਰ ਤੇ ਹੋ ਹੀ ਗਏ ਨਾ। ਸੋ ਕੁਝ ਨਾ ਕੁਝ ਵਿਰੋਧੀ ਵੋਟ ਜਿਹੜੀ ਆ ਜਾਂ ਇੱਕ ਵੋਟ ਜਿਹੜੀ ਆ ਉਹ ਤਿੰਨਾਂ ਹਿੱਸਿਆਂ ਦੇ ਵਿੱਚ ਵੰਡੀ ਤੇ ਜਾਊਗੀ ਨਾ। ਹਾਂਜੀ, ਬਾਕੀ ਜਿਹੜਾ ਇਹਨਾਂ ਦਾ ਇਹ ਗੁਰੂ ਸਾਹਿਬ ਦੇ ਜਿਹੜੇ ਸ਼ਾਸਤਰਾਂ ਦੇ ਆਪਣਾ ਕੀਤਾ ਸੀਗਾ, ਇਹ ਸਿਰਫ ਇਹ ਆਪਣਾ ਫਾਇਦਾ ਲੈਣ ਵਾਸਤੇ ਹੀ ਕੀਤਾ। ਹੁਣ ਪਹਿਲਾਂ ਕਿਉਂ ਨਾ ਇਹਨਾਂ ਨੇ ਇਹ ਜਿਹੜੇ ਸ਼ਾਸਤਰਾਂ ਦੇ ਦਰਸ਼ਨ ਕਰਾ ਦਿੱਤੇ ਸੰਗਤਾਂ ਨੂੰ ਜੀ, ਸੋ ਉਹਦਾ ਫਾਇਦਾ ਤੁਹਾਡਾ ਖਿਆਲ ਹੈ ਕਿ ਹੋਊਗਾ ਕਿ ਨਹੀਂ? ਨਹੀਂ ਹੋਣਾ ਚਾਹੀਦਾ ਜੀ, ਕਿਉਂਕਿ ਜੇ ਜਿਹੜੇ ਪਬਲਿਕ ਹੈਗੀ ਆ, ਨੰਬਰ ਇੱਕ ਤਾਂ ਜੀ ਉਹਦੇ ਇਸ਼ੂ ਬਣਿਆ ਸੀਗਾ। ਹੁਣ ਸਾਡੇ ਇੱਥੇ ਯੂ ਐਸ ਦੇ ਵਿੱਚ ਦੋ ਤਿੰਨ ਦਿਨ ਮਤਲਬ ਜਿਹੜੇ ਭਾਈ ਸਾਹਿਬ ਕੈਲੀਫੋਰਨੀਆ ਦੇ ਵਿੱਚ ਜਿਹਨਾਂ ਕੋਲ ਇਹਨਾਂ ਗੁਰੂ ਸਾਹਿਬ ਦੇ ਸ਼ਾਸਤਰ ਵੀ ਹੈਗੇ ਆ, ਉਹ ਦਿਖਾਉਂਦੇ ਵੀ ਰਹੇ ਆ, ਉਹ ਕਹਿੰਦੇ ਵੀ ਉਹ ਸ਼ਾਸਤਰ ਨਹੀਂ, ਦਸਵੇਂ ਪਾਤਸ਼ਾਹ ਦੇ ਸ਼ਾਸਤਰ ਨਹੀਂ ਹੈਗੇ ਇਹਨਾਂ ਕੋਲ ਜਿਹੜੇ ਦਿਖਾ ਰਹੇ ਆ ਇਹ ਜੀ। ਡੈਫੀਨੇਟਲੀ, ਸੋ ਇਹ ਵੀ ਇੱਕ ਮਸਲਾ ਜਿਹੜਾ ਵਾ, ਇੱਕ ਵੱਖਰਾ ਮਸਲਾ ਜਿਹੜਾ ਵਾ ਉਹ ਬਣਿਆ ਵਾ। ਦੇਖੋ ਇਹ ਇਨਫੈਕਟ 2017 ਚੋਣਾਂ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਇਹ ਧਾਰਮਿਕ ਏਜੰਡਾ ਚੱਲਿਆ ਕਿ ਨਹੀਂ ਚੱਲਿਆ। ਔਰ ਇਹ ਵੀ ਦੇਖਣਾ ਪਊਗਾ ਕਿ ਅਗਲੇ ਹਾਲੀ 1.5-2 ਸਾਲ ਆ, ਇਹਦੇ 'ਚ ਅਕਾਲੀ ਦਲ ਹੋਰ ਕੀ ਸਟ੍ਰੈਟਜੀ ਅਡੋਪਟ ਕਰਦਾ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਜਿਹੜਾ ਪੰਥਿਕ ਏਜੰਡਾ ਕਿ ਬਾਦਲ ਸਾਹਿਬ ਦਾ ਪੰਥਿਕ ਏਜੰਡਾ ਚੱਲੂ ਕਿ ਨਹੀਂ ਚੱਲੂ, ਇਹਦੇ 'ਤੇ ਆਪਾਂ ਵਿਚਾਰ ਵਟਾਂਦਰਾ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ, ਪਰ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਕਿ ਬਾਦਲ ਸਾਹਿਬ ਜਿਹੜਾ ਇਸ ਵੇਲੇ ਧਾਰਮਿਕ ਏਜੰਡੇ ਨੂੰ ਅੱਗੇ ਲੈ ਕੇ ਆਏ ਆ, ਮਹੱਤਤਾ ਦੇ ਰਹੇ ਨੇ, ਉਹਦਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿੰਨਾ ਕੁ ਫਾਇਦਾ ਹੋਊ। ਕਾਫੀ ਸੱਜਣ ਸਾਡੇ ਨਾਲ ਇਸ ਵੇਲੇ ਜੁੜੇ ਆ, ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ। ਹੈਲੋ, ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਰਪ੍ਰੀਤ ਬੋਲ ਰਿਹਾ ਕੈਲੀਫੋਰਨੀਆ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਹਾਂਜੀ ਭਾਅ ਜੀ, ਆਪਣਾ ਮੈਂ ਜਿੱਦਾਂ ਜੀ ਐਗਜ਼ਾਮਪਲ ਆ ਜੀ, ਆਪਣਾ ਸਾਡੇ ਨਾਲ ਇੱਕ ਵੱਡੇ ਬ੍ਰਦਰ ਫਰੈਂਡ ਜਿੱਦਾਂ ਪੱਤਰਕਾਰ ਆਪਣੇ ਥੋੜਾ ਜਿਹਾ ਸਰਪੀ ਜੀ ਥੋੜਾ ਜਿਹਾ ਹੌਲੀ ਹੌਲੀ ਬੋਲੋ, ਤੁਸੀਂ ਬਹੁਤ ਤੇਜ਼ ਬੋਲ ਰਹੇ ਜੇ, ਪੂਰੀ ਗੱਲ ਸਮਝ ਨਹੀਂ ਆ ਰਹੀ। ਹਾਂਜੀ ਹਾਂਜੀ ਹਾਂਜੀ, ਮੈਂ ਜੀ ਅੱਗੇ ਜਿੱਦਾਂ ਸੁਣ ਰਿਹਾ ਸੀਗਾ ਜੀ, ਸਾਰੇ ਕਹਿ ਰਹੇ ਆ ਕਿ ਹਾਂ ਵੀ ਅਕਾਲੀ ਦਲ ਬਾਦਲ ਨੂੰ ਵੋਟਾਂ ਮਿਲ ਸਕਦੀਆਂ ਜਾਂ ਇੱਦਾਂ, ਪਰ ਜਿਹੜੇ ਇਹ ਉੱਪਰ ਉੱਪਰ ਲੇਅਰ ਰਹਿ ਗਈ ਆ ਜੀ, ਇਵਨ ਦੇ ਜਿਹੜੇ ਪੱਤਰਕਾਰ ਵੀ ਆ ਜਿਹੜੇ ਇਹਨਾਂ ਨੂੰ ਕਵਰ ਕਰਦੇ ਆ, ਉਹ ਵੀ ਉਹਨਾਂ ਨਾਲ ਵੀ ਜਦੋਂ ਅਸੀਂ ਗੱਲ ਕਰੀ ਦੀ, ਉਹ ਵੀ ਕਹਿੰਦੇ ਜੀ ਉਹ ਬਹੁਤ ਦੁਖੀ ਆ, ਉਹ ਸਿਰਫ ਮਤਲਬ ਸਰਪ੍ਰੀਤ ਜੀ, ਜਿਹੜੇ ਲੋਕੀ ਹੁਣ ਤੱਕ ਅਕਾਲੀ ਦਲ ਨਾਲ ਜੁੜੇ ਸੀਗੇ, ਪੰਥਿਕ ਬੇਸ ਦੇ ਉੱਤੇ ਵੋਟ ਪਾਉਂਦੇ ਸੀ, ਉਹ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ ਉਹਦੇ ਨਾਲ ਜ਼ਿਆਦਾ ਹੁੰਗਾਰਾ ਭਰਦੇ ਆ, ਇਹ ਵੀ ਕਹਿਣਾ ਚਾਹੁੰਦੇ ਨਾ ਤੁਸੀਂ? ਹਾਂਜੀ ਹਾਂਜੀ, ਜਿੱਦਾਂ ਜੀ ਹਾਂਜੀ, ਜਿੱਦਾਂ ਐਜੂਕੇਟਡ ਪੀਪਲ ਹੋ ਗਏ ਤੇ ਯੰਗ ਜਨਰੇਸ਼ਨ ਹੋ ਗਈ, ਸਾਰੇ ਆਮ ਆਦਮੀ ਪਾਰਟੀ ਐਜੂਕੇਟਡ ਔਰ ਯੰਗ ਜਨਰੇਸ਼ਨ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ। ਮੇਰਾ ਆਪਣਾ ਵੀ ਵਿਚਾਰ ਹੈ ਕਿ ਪਿਛਲੇ ਕੁਝ ਦਹਾਕਿਆਂ ਤੋਂ ਲੋਕਾਂ 'ਚ ਕਾਫੀ ਜਾਗਰੂਕਤਾ ਆਈ ਆ, ਔਰ ਮੈਂ ਜਿਵੇਂ ਅੱਗੇ ਕਿਹਾ ਬਾਹਰਲੇ ਮੁਲਕਾਂ 'ਚ ਰਹਿੰਦੇ ਪੰਜਾਬੀਆਂ ਦਾ, ਤੁਹਾਡੇ ਯਾਨੀ ਤੁਹਾਡੇ ਸਭ ਦਾ ਜਿਹੜੇ ਬਾਹਰ NRI ਰਹਿੰਦੇ ਆ, ਉਹਨਾਂ ਦਾ ਵੀ ਪੰਜਾਬ 'ਤੇ ਕਾਫੀ ਅਸਰ ਹੈ। ਧਾਰਮਿਕ ਮਸਲੇ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਬਹੁਤ ਅਹਿਮ ਹੁੰਦੇ ਨੇ, ਧਰਮ ਸਾਰਿਆਂ ਨੂੰ ਆਪਣਾ ਆਪਣਾ ਧਰਮ ਪਿਆਰਾ ਵਾ, ਪਰ ਲੋਕ ਇੱਕ ਚੰਗੀ ਕਾਰਗੁਜ਼ਾਰੀ ਅਤੇ ਗਵਰਨੈਂਸ ਦੀ ਭਾਲ ਜਿਹੜੀ ਆ ਉਹਦੇ 'ਚ ਹਮੇਸ਼ਾ ਰਹਿੰਦੇ ਨੇ। ਅਕਾਲੀ ਭਾਜਪਾ ਸਰਕਾਰ ਨੇ ਪਿਛਲੇ 8 ਸਾਲਾਂ 'ਚ ਕਿਹੋ ਜਿਹਾ ਵਿਕਾਸ ਕੀਤਾ, ਪਿੰਡਾਂ ਅਤੇ ਸ਼ਹਿਰਾਂ ਦੀ ਕਿੰਨੀ ਕੁ ਤਰੱਕੀ ਹੋਈ, ਤਰੱਕੀ ਕੀਤੀ, ਲੋਕਾਂ ਦੇ ਕਦਰਾਂ ਕੀਮਤਾਂ ਦਾ ਕੀ ਮੁੱਲ ਪਾਇਆ, ਅਤੇ ਕਿੱਥੋਂ ਤੱਕ ਜਿਹੜਾ ਇਹਨਾਂ ਦਾ ਨਾਰਾ ਵਾ ਰਾਜ ਨਹੀਂ ਸੇਵਾ, ਉਹਨੂੰ ਉਸ ਨਾਰੇ ਦੀ ਤਮੀਲ ਕੀਤੀ। ਮੇਰੇ ਖਿਆਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਹਦਾ ਵੋਟਾਂ ਦੇ ਉੱਤੇ ਜ਼ਰੂਰ ਅਸਰ ਪਊ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਉਹਨਾਂ ਦੇ ਵਿਚਾਰ ਵੀ ਸਾਂਝੇ ਕਰਦੇ ਹਾਂ। ਹੈਲੋ,
ਹੈਲੋ ਸੰਧੂ ਸਾਹਿਬ, ਸਤਿ ਸ੍ਰੀ ਅਕਾਲ, ਜਸ ਕੰਵਰਬੀਰ ਸਿੰਘ ਬੋਲ ਰਹੇ ਹਾਂ। ਹਾਂਜੀ ਹਾਂਜੀ, ਇੱਕ ਦੋ ਪੁਆਇੰਟ ਮੈਂ ਤੁਹਾਡੇ ਨਾਲ ਜਸ ਜੀ ਹਾਂਜੀ ਪਲੀਜ਼ ਕੱਟਿਓ ਨਾ ਜਰਾ। ਨਹੀਂ ਨਹੀਂ, ਸੰਖੇਪ ਦੇ ਵਿੱਚ ਇਹ ਆ, ਹਾਂਜੀ ਨੰਬਰ ਇਹ ਆ ਕਿ ਜਿਹੜਾ ਨੰਬਰ 1 ਹਾਂਜੀ ਜਿਹੜਾ ਬਾਦਲ ਸਾਹਿਬ ਨੇ ਕਿਹਾ ਆ ਵੀ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਹਾਂਜੀ, ਇਹਨਾਂ 10 ਸਾਲਾਂ ਦੇ ਵਿੱਚ ਧਰਮ ਦਾ ਉਹ ਨੁਕਸਾਨ ਕੀਤਾ ਆ ਤੇ ਰਾਜ ਇਹਨਾਂ ਦਾ ਹੀ ਸੀਗਾ ਜੀ। ਹਾਂਜੀ, ਤੇ ਇਹ ਹੁਣ ਕਿਹੜਾ ਰਾਜ ਭਾਲਦੇ ਨੇ, ਮਤਲਬ ਪ੍ਰਾਈਮ ਮਿਨਿਸਟਰਸ਼ਿਪ ਭਾਲਦੇ ਨੇ? ਜੇ ਤਾਂ ਪ੍ਰਾਈਮ ਮਿਨਿਸਟਰਸ਼ਿਪ ਭਾਲਦੇ ਨੇ ਬਾਦਲ ਸਾਹਿਬ, ਉਹ ਤਾਂ ਹੋ ਨਹੀਂ ਸਕਦਾ ਜੀ। ਪੰਜਾਬ 'ਚ ਆਮ ਮਤਲਬ ਦੇਖੋ ਅਨਪੜ੍ਹ ਜਨਤਾ ਜਾਂ ਜੋ ਇਹਨਾਂ ਦੇ ਮਗਰ ਲੱਗਣ ਵਾਲੇ, ਉਹਨਾਂ ਦਾ ਤਾਂ ਮੈਂ ਕਹਿ ਨਹੀਂ ਸਕਦਾ, ਜਿਹੜਾ ਬੰਦਾ ਦਿਮਾਗ ਰੱਖਦਾ ਹੈ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨੇ ਪੰਥ ਦੀ ਕਿੰਨੀ ਕੁ ਸੇਵਾ ਕੀਤੀ ਹੈ ਜਾਂ ਇਹ ਧਰਮ ਦੇ ਬੇਸ 'ਤੇ ਕਿੰਨਾ ਕੁ ਚੱਲੇ ਨੇ ਜੀ। ਅਤੇ ਲੇਟੈਸਟ ਇਹਦੀ ਜਿਹੜੀ ਮਿਸਾਲ ਹੈ ਕਿ ਇੱਕ ਬੰਦਾ, ਮੈਂ ਮਤਲਬ ਮੈਂ ਮੁਤਸਬੀ ਨਹੀਂ ਗਾ ਹੈਗਾ, ਮੈਂ ਜੇ ਹਿੰਦੂ ਨਾਲ ਵੀ ਜਾਸਤੀ ਹੁੰਦੀ ਆ ਤੇ ਉਹਦੇ ਵੀ ਘਰ ਜਾ ਕੇ ਉਹਦਾ ਹਾਲ ਚਾਲ ਪੁੱਛਣਾ ਚਾਹੀਦਾ, ਸਿੱਖ ਨਾਲ ਹੁੰਦੀ ਆ ਉਹਦੇ ਨਾਲ ਵੀ ਪੁੱਛਣਾ ਚਾਹੀਦਾ ਹੈ ਜੀ। ਇਹ ਤੁਸੀਂ ਇਹ ਦੇਖੋ ਕਿ ਇਹਨਾਂ ਨੇ ਅੱਜ ਤੱਕ ਧਰਮ ਦੇ ਬੇਸ 'ਤੇ ਸਵਾਏ ਖੰਡਾ ਸਾਹਿਬ ਚੜ੍ਹਾਉਣ ਦੇ, ਇਹ ਮਜ਼ਾਰਾਂ ਬਣਾਉਣ ਦੇ ਜਿਹੜੇ ਕਿ ਗੁਰੂ ਘਰ ਦੇ ਵਿੱਚ ਮਨਾ ਨੇ, ਉਸ ਤੋਂ ਸਵਾ ਇਹਨਾਂ ਨੇ ਧਾਰਮਿਕ ਲਿਹਾਜ਼ ਨਾਲ, ਗੁਰੂ ਘਰ ਦੇ ਲਿਹਾਜ਼ ਨਾਲ ਕਿਹੜਾ ਕੰਮ ਕੀਤਾ ਆ ਕਿ ਜਿਹੜੇ ਬੰਦੇ ਕੈਂਸਰ ਨਾਲ ਮਰ ਰਹੇ ਨੇ ਉਹਨਾਂ ਵਾਸਤੇ ਹੌਸਪੀਟਲ ਬਣਾਏ ਨੇ? ਜੇ ਗੁਰੂ ਸਾਹਿਬ ਇੱਥੇ ਹੁੰਦੇ ਹਾਜ਼ਰ ਨਾਜ਼ਰ ਫਿਜ਼ੀਕਲੀ ਜਿਸਮ 'ਚ ਤੇ ਉਹ ਇਹਨਾਂ ਨੂੰ ਲਾਹਨਤਾਂ ਪਾਉਂਦੇ। ਹਾਂਜੀ, ਇਹ ਜਿਹੜੀ ਗੱਲ ਕਰਨੀ ਕਿ ਜਿਹੜੀਆਂ ਬਾਕੀ ਇਹਨਾਂ ਨੇ ਜਿਹੜੀਆਂ ਵੋਟਾਂ ਲੈਣੀਆਂ ਨੇ, ਮੈਂ ਤੁਹਾਨੂੰ ਦੱਸਦਾ ਕਿ ਵੋਟਾਂ ਦੇ ਵਿੱਚ ਇਹ ਇੰਨੇ ਇੰਟੈਲੀਜੈਂਟ ਨੇ, ਇਹਨਾਂ ਨੇ ਸਾਰੀ ਜਗ੍ਹਾ ਆਪਣੇ ਪੁਲਿਸ ਵਾਲੇ ਉਹ ਲਾਏ ਨੇ ਜਿਹੜੇ ਕਿ ਮਤਲਬ ਲੋਕਾਂ ਨੂੰ ਡਰਾ ਧਮਕਾ ਕੇ ਨਸ਼ੇ ਨਾ ਯੇ ਵੋ ਵੋਟਾਂ ਇਹ ਫਿਰ ਵੀ ਪੋਸੀਬਿਲਟੀ ਆ ਲੈ ਜਾਣਗੇ ਜੀ। ਪਰ ਧਰਮ ਦੀ ਗੱਲ ਜਿਹੜੀ ਹੈ ਨਾ, ਧਰਮ ਦੀ ਗੱਲ ਇਹ ਕਰਕੇ ਦੁਬਾਰਾ ਮਾਵਾਂ ਦੇ ਪੁੱਤ ਨਾ ਮਰਵਾ ਦੇਣ, ਜਿਹੜੀ ਚੀਜ਼ ਹੈਗੀ ਆ ਕਿ ਜੀ ਧਰਮ ਬਿਨਾਂ ਸਭ ਦਲੇ ਮਲੇ ਹੈ, ਉਹ ਤਾਂ ਪਤਾ ਹੀ ਆ, ਉਹ ਤਾਂ ਗੁਰੂ ਸਾਹਿਬ ਦਾ ਆਪਣਾ ਹੁਕਮ ਆ ਵੀ ਸਰ ਧਰਮ ਬਿਨਾਂ ਸਭ ਦਲੇ ਮਲੇ ਹੈ, ਇਹ ਕਿਹੜੇ ਧਰਮ ਨੂੰ ਮੰਨਦੇ ਨੇ ਜੀ? ਇਹਨਾਂ ਦਾ ਇਮਾਨ ਹੀ ਕੋਈ ਨਹੀਂ ਗਿਆ ਹੈਗਾ ਜੀ। ਜੀ ਜਸ ਜੀ, ਮੇਰੇ ਖਿਆਲ ਤੁਹਾਡੀ ਗੱਲ ਬੜੀ ਕਲੀਅਰ ਹੋ ਗਈ ਆ। ਇਨਫੈਕਟ ਤੁਸੀਂ, ਮੈਂ ਸਿਰਫ ਇੱਥੇ ਇਹੋ ਕਹਿਣਾ ਚਾਹੁੰਦਾ ਵਾਂ ਵੀ ਆਪਣੇ ਜਿਵੇਂ ਧਰਮ ਦੇ ਵਿੱਚ ਗੁਰੂ ਸਾਹਿਬ ਹਾਲੇ ਵੀ ਆਪਣੇ ਨਾਲ ਚੱਲਦੇ ਨੇ, ਆਪਣੇ ਵਿੱਚ ਹਾਜ਼ਰ ਨੇ, ਸੋ ਦੇਖਦੇ ਹਾਂ ਵੀ ਗੁਰੂ ਸਾਹਿਬ ਦਾ ਕੀ ਹੁਣ ਆਉਂਦੇ ਦਿਨਾਂ ਦੇ ਵਿੱਚ ਕੀ ਫਰਮਾਨ ਹੁੰਦਾ ਵਾ। ਬਾਕੀ ਠੀਕ ਕਿਹਾ ਤੁਸੀਂ ਕਿ ਅੱਗੇ ਤੋਂ ਲੋਕਾਂ ਦੇ ਵਿੱਚ ਕਾਫੀ ਜਾਗਰੂਕਤਾ ਆਈ ਆ, ਔਰ ਮੇਰਾ ਖਿਆਲ ਆ ਲੋਕ ਇੱਕ ਪੂਰਾ ਆਪਣਾ ਅੰਦਾਜ਼ਾ ਲਾਉਣਗੇ ਵੀ ਕਿਹੋ ਜਿਹੀ ਕਾਰਗੁਜ਼ਾਰੀ ਰਹੀ, ਔਰ ਉਹ ਕਾਰਗੁਜ਼ਾਰੀ ਜਿਹੜੀ ਆ ਕੀ ਉਹੋ ਜਿਹੀ ਕਾਰਗੁਜ਼ਾਰੀ ਅਗਲੇ 5 ਸਾਲ ਵੀ ਰੱਖਣਾ ਚਾਹੁੰਦੇ ਆ ਜਾਂ ਉਹਦੇ 'ਚ ਕੋਈ ਤਬਦੀਲੀ ਕਰਨਾ ਚਾਹੁੰਦੇ ਆ। ਇੱਕ ਦਿੱਲੀ ਦੇ ਵਿੱਚ ਅਸੀਂ ਵੇਖਿਆ ਵੀ ਇੱਕ ਨਵੀਂ ਟਾਈਪ ਦੀ ਸੋਚ ਲੋਕਾਂ ਦੇ ਵਿੱਚ ਡੈਫੀਨੇਟਲੀ ਆਈ ਆ, ਇੱਥੇ ਉਹ ਆਉਂਦੀ ਆ ਕਿ ਨਹੀਂ ਇਹ ਹੋਰ 1.5 ਸਾਲ ਦੇ ਬਾਅਦ ਆਪਾਂ ਨੂੰ ਪਤਾ ਲੱਗੂ। ਜਸ ਕੰਵਰ ਜੀ ਬਹੁਤ ਬਹੁਤ ਧੰਨਵਾਦ, ਹੋਰ ਵੀ ਸਾਡੇ ਨਾਲ ਸੱਜਣ ਇਸ ਵੇਲੇ ਜੁੜੇ ਆ, ਉਹਨਾਂ ਦਾ ਦ੍ਰਿਸ਼ਟੀਕੋਣ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ ਬੋਲਦਾ ਪੈਨਸਲਵੇਨੀਆ ਤੋਂ ਜੀ। ਪੂਰਾ ਨਾਂ ਦੁਬਾਰਾ ਦੱਸਿਓ। ਅਮਰਜੀਤ ਸਿੰਘ ਬੋਲਦਾ ਜੀ ਪੈਨਸਲਵੇਨੀਆ ਤੋਂ। ਹਾਂਜੀ ਹਾਂਜੀ, ਅਮਰਜੀਤ ਸਿੰਘ ਜੀ ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਅਸੀਂ ਮੈਂ ਗੱਲ ਕਰਦਾ, ਕਹਿੰਦੇ ਜਿੱਦਾਂ ਦੀ ਨਿਜ਼ਾਮ ਹੋਵੇ ਉੱਦਾਂ ਦੇ ਰਾਜੇ ਹੁੰਦੇ ਹਨ ਜੀ। ਜਦੋਂ ਪਿੱਛੇ ਇਲੈਕਸ਼ਨਾਂ ਹੋਈਆਂ, ਮੈਂ ਪੰਜਾਬ ਵਿੱਚ ਸੀਗਾ MLA ਦੀਆਂ। ਹਾਂਜੀ ਜੀ, ਦਿੱਲੀ ਨਾਲ ਪੰਜਾਬ ਨੂੰ ਕੰਪੇਅਰ ਕਰ ਰਹੇ, ਬਹੁਤ ਬੜੀ ਗਲਤੀ ਕਰ ਰਹੇ। ਜਦੋਂ ਪੰਜਾਬ ਵਿੱਚ ਇਲੈਕਸ਼ਨ ਹੁੰਦੀ MLA ਦੀ, 10 ਕਰੋੜ ਤੋਂ 20 ਕਰੋੜ ਤੱਕ ਉੱਥੇ ਖਰਚਾ ਹੁੰਦਾ ਜੀ। ਤੇ ਹਾਂਜੀ, ਜਿਹੜੇ ਗਰੀਬ ਬੰਦੇ ਆ ਉਹ 1000 ਰੁਪਏ ਥੱਲੇ ਵੋਟ ਨਹੀਂ ਪਾਉਂਦੇ ਪਿੰਡ 'ਚ। ਮੈਂ ਪਿੰਡ 'ਚ ਸੀਗਾ ਉਦੋਂ। ਹਾਂਜੀ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਹੌਲੀ ਹੌਲੀ, ਅਮਰਜੀਤ ਜੀ, ਕਿ ਹੌਲੀ ਹੌਲੀ ਇਹ ਤਬਦੀਲੀ ਆ ਰਹੀ ਆ, ਸ਼ਾਇਦ ਹੁਣ ਲੋਕ ਹੋ ਸਕਦਾ ਜਾਂ ਤਾਂ ਪੈਸੇ ਨਾ ਲੈਣ ਜਾਂ ਪੈਸੇ ਲੈ ਕੇ ਵੀ ਵੋਟ ਆਪਣੀ ਮਰਜ਼ੀ ਨਾਲ ਪਾ ਦੇਣ? ਇੰਨੀ ਇਮਾਨਦਾਰੀ ਹੈਗੀ ਪੰਜਾਬ ਵਿੱਚ? ਤੁਹਾਡਾ ਰਿਸ਼ਤੇਦਾਰ ਪਟਵਾਰੀ ਹੋਵੇ, ਉਹ ਰਿਸ਼ਵਤ ਖਾਂਦਾ ਹੋਵੇ, ਤੁਸੀਂ ਉਹਨੂੰ ਕਹਿੰਦੇ ਨਾ ਖਾ, ਉਹਨੇ ਮਿਲਣਾ ਵਰਤਾ ਛੱਡ ਦਿੰਦੇ ਆ। ਤੁਹਾਡਾ ਰਿਸ਼ਤੇਦਾਰ ਥਾਣੇਦਾਰ ਹੋਵੇ, ਭਾਵੇਂ ਤੁਹਾਡਾ ਲੜਕਾ ਹੋਵੇ, ਉਹ ਰਿਸ਼ਵਤ ਖਾਂਦਾ, ਉਹਨੂੰ ਕਹਿ ਦਿੰਦੇ ਵੀ ਅਸੀਂ ਤੁਹਾਡੇ ਨਾਲ ਮਿਲਣਾ ਵਰਤਣਾ। ਇੰਨੀ ਇਮਾਨਦਾਰੀ ਹੈ ਨਹੀਂ ਪੰਜਾਬ ਵਿੱਚ। ਤੁਹਾਡੀ ਤੁਹਾਡੇ ਘਰ ਦੇ ਮੂਹਰੇ ਨਾਲੀ ਆ, ਜੇ ਉਹ 'ਚ ਇੱਟ ਪੱਟ ਹੋ ਜਾਵੇ ਤੁਸੀਂ ਇੱਟ ਨਹੀਂ ਲਾਉਂਦੇ, ਕਹਿੰਦੇ ਗੌਰਮੈਂਟ ਲਾਵੇ, ਆਪ ਨਹੀਂ ਲਾਉਂਦੇ। ਇਹ ਪੰਜਾਬ ਤੋਂ ਇੱਥੋਂ ਸੋਚਣਾ ਸਾਡਾ ਹੋ ਰਿਹਾ, ਪੰਜਾਬ ਦੇ ਲੋਕਾਂ ਦੀ ਸੋਚਣੀ ਹੋ ਰਿਹਾ। ਆਪਾਂ ਇਹ ਮੁੜ ਕੇ ਬਾਦਲ ਦੀਆਂ ਜਿੱਤਣਾ, ਤੋ ਆਪਾਂ ਜਿੱਦਾਂ ਅਮਰੀਕਾ ਨੇ ਨਾ ਅਫਗਾਨਿਸਤਾਨ ਚੋਂ ਤਾਲਿਬਾਨ ਤਾਂ ਕੱਢ ਦਿੱਤੇ, ਇਹ ਨਹੀਂ ਸੋਚਿਆ ਵੀ ਇਹਨਾਂ ਨੂੰ ਮੁੜ ਕੇ ਸਾਹਮਣਾ ਕਿੱਦਾਂ, ਕਿਹਨੂੰ ਰਾਜ ਦੇਣਾ ਜੀ। ਇਹੋ ਹੀ ਆਪਾਂ ਬਾਦਲ ਨੂੰ ਤਾਂ ਕਹਿੰਦੇ ਕਰ ਦੋ ਮੁੜ ਕੇ ਆਉਣਾ ਕਿਹਨੇ ਉੱਥੇ, ਇਹ ਵੀ ਇਹ ਸੋਚ ਬਿਲਕੁਲ ਠੀਕ ਹੈ ਕਿ ਪੰਜਾਬ ਨੂੰ ਦਿੱਲੀ ਨਹੀਂ ਸਮਝਣਾ ਚਾਹੀਦਾ, ਦੋਵਾਂ ਦੇ ਹਾਲਾਤ ਬਿਲਕੁਲ ਵੱਖਰੇ ਨੇ। ਦੇਖੋ, ਕਿਉਂਕਿ ਮੈਨੂੰ ਬਹੁਤ ਸਾਰੇ ਕਾਲਰ ਜਿਹੜੇ ਆ ਉਹ ਇਸ ਵੇਲੇ ਕਹਿ ਰਹੇ ਆ ਵੀ ਜੋ ਦਿੱਲੀ 'ਚ ਹੋਇਆ ਉਹ ਹੀ ਸ਼ਾਇਦ ਇੱਥੇ ਵੀ ਹੋ ਸਕਦਾ, ਤੁਹਾਡਾ ਵਿਚਾਰ ਵੱਖਰਾ ਵਾ।
ਔਰ ਮੇਰਾ ਖਿਆਲ ਆ ਕੌਣ ਸਹੀ ਅਤੇ ਕੌਣ ਗਲਤ ਇਹਦੇ ਲਈ ਆਪਾਂ ਨੂੰ ਡੇਢ ਸਾਲ ਬਾਅਦ ਹੀ ਪਤਾ ਲੱਗੂ। ਅਮਰਜੀਤ ਜੀ ਬਹੁਤ ਬਹੁਤ ਧੰਨਵਾਦ, ਬੜੇ ਕਲੀਅਰ ਤੁਸੀਂ ਆਪਣੇ ਵਿਚਾਰ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਆ। ਇੱਕ ਹੋਰ ਸੱਜਣ ਇਸ ਵੇਲੇ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ, ਹੈਲੋ, ਹਾਂਜੀ ਹਾਂਜੀ ਸੰਤ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂ ਸੰਤ ਸਾਹਿਬ, ਇੱਕ ਰਿਕੁਐਸਟ ਆ ਕਿ ਤੁਸੀਂ ਥੋੜ੍ਹਾ ਜਿਹਾ ਮਤਲਬ ਸੰਖੇਪ ਦੇ ਵਿੱਚ ਲਿਆ ਕਰੋ, ਬਹੁਤ ਸਾਰੇ ਲੋਕ ਰਹਿ ਜਾਂਦੇ ਆ, ਬਹੁਤ ਲੰਮੀ ਕਾਲ ਕਰ ਲੈਂਦੇ ਆ। ਤੇ ਮੈਂ ਕੋਸ਼ਿਸ਼ ਕਰੂੰਗਾ ਜੀ, ਮੈਂ ਆਪਣੀ ਗੱਲ ਘੱਟ ਕਰੂੰਗਾ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਜੀ। ਤੁਸੀਂ ਨਹੀਂ ਆ ਜਿਹੜਾ ਗੱਲ ਕਰਨ ਵਾਲੇ ਆ, ਮਤਲਬ ਬਹੁਤ ਲੰਮਾ ਲੈ ਜਾਂਦੇ ਆ, ਫਿਰ ਉਹ ਲੋਕ ਰਹਿ ਜਾਂਦੇ ਕਾਲਾਂ ਤੋਂ। ਤੇ ਮੈਂ ਇਹ ਕਹਿਣਾ ਚਾਹੁੰਦਾ ਸੀ ਜੀ ਸੰਧੂ ਸਾਹਿਬ ਜੀ, ਤੇ ਜਿਹੜਾ ਮਤਲਬ ਵੀ ਮੋਦੀ ਦੇ ਨਾਂ ਆਉਣ ਵਾਲਾ, ਮਤਲਬ ਵੀ ਇਹ ਬਾਦਲ ਨੂੰ ਇਹਦਾ ਬਿਲਕੁਲ ਫਾਇਦਾ ਪਹੁੰਚੂਗਾ। ਤੇ ਉਹਦੀ ਵਜ੍ਹਾ ਇਹ ਆ ਕਿ ਇਹਨਾਂ ਨੇ ਮਤਲਬ ਇਹ ਸੋਚਦੇ ਆ ਜੇ ਮੋਦੀ ਆ ਜਾਂਦਾ, ਜੇ ਭਾਜਪਾ ਦੇ ਨਾਲ ਸਾਡੇ ਸਹਿਚਾਰ ਬਣਿਆ ਰਹਿੰਦਾ ਤਾਂ ਠੀਕ ਆ, ਜੇ ਨਹੀਂ ਬਣਿਆ ਨਹੀਂ ਬਣਦਾ ਤਾਂ ਲੋਕ ਵੀ ਮੋਦੀ 'ਤੇ ਨਾਰਾਜ਼ ਹੋਣਗੇ। ਬਾਕੀ ਮੈਨੂੰ ਬੜੇ ਭਰੋਸੇਯੋਗ ਵਸੀਲੇ ਤੋਂ ਪਤਾ ਲੱਗਿਆ ਕਿ ਇਹਨਾਂ ਨੇ 1,000 ਕਰੋੜ ਮਤਲਬ ਇੱਕ ਇਹਨਾਂ ਨੇ ਰੱਖਿਆ, ਜਿਹੜਾ 75 ਸੀਟਾਂ ਇਹਨਾਂ ਨੇ ਟਿੱਕ ਮਾਰ ਕੀਤੀਆਂ। ਓਕੇ, ਉਹਨਾਂ 75 ਸੀਟਾਂ ਦੇ ਉੱਤੇ ਇਹਨਾਂ ਨੇ 1,000 ਰੁਪਇਆ ਖਰੀਦੋ ਫਰੋਖਤ ਦੇ ਰਾਹੀਂ ਮਤਲਬ ਵੀ ਪੂਰਾ ਜ਼ੋਰ ਲਾ ਕੇ ਇਹਨਾਂ ਨੇ ਸੀਟਾਂ ਇਹ ਜਿੱਤਣੀਆਂ। ਅਤੇ ਇਹਦੇ ਵਿੱਚ ਜਿਹੜੇ ਲੋਕ, ਇੱਕ ਇਹ ਗੱਲ ਵੀ ਆ ਕਿ ਜਿਹੜੇ ਲੋਕ ਸਮਝਦਾਰ ਆ ਉਹ ਲੋਕ ਜਿਹੜੇ ਆ ਮਤਲਬ ਵੀ ਆਮ ਪਾਰਟੀ ਵੱਲ ਤੁਰ ਜਾਣਗੇ, ਅਤੇ ਵੋਟਾਂ ਦੀ ਪਾੜੋ ਤਾੜ ਹੋਣ ਦੇ ਨਾਲ ਬਦਲਾਵ ਨੂੰ ਫਾਇਦਾ ਹੋਵੇਗਾ। ਇਹ ਜਿਹੜੀ ਜਾਣਕਾਰੀ ਆ ਨਾ 1,000 ਕਰੋੜ ਦੀ, ਇਹ ਇਲੈਕਸ਼ਨ ਕਮਿਸ਼ਨ ਨੂੰ ਪਹੁੰਚਾ ਦਈਏ ਆਪਾਂ। ਇਹ ਇਨਫੈਕਟ ਇਲੈਕਸ਼ਨ ਕਮਿਸ਼ਨ ਨੂੰ ਜਾਣਕਾਰੀ ਜ਼ਰੂਰ ਪਹੁੰਚਣੀ ਚਾਹੀਦੀ ਆ, ਸੋ ਦੈਟ ਉਹ ਜਿਹੜੇ ਰਿਕੁਆਇਰਡ ਸਟੈਪਸ ਆ ਉਹ ਲੈਣ, ਔਰ ਇਹੋ ਜਿਹਾ ਪੈਸੇ ਦੀ ਦੁਰਵਰਤੋਂ ਇੱਥੇ ਨਾ ਹੋਵੇ। ਅਮਰਜੀਤ ਜੀ ਬਹੁਤ ਬਹੁਤ ਧੰਨਵਾਦ, ਇੱਕ ਹੋਰ ਸੱਜਣ ਸਾਡੇ ਨਾਲ ਨੇ, ਔਰ ਉਹਨਾਂ ਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਸੰਤੋਖ ਸਿੰਘ ਬੋਲ ਰਿਹਾ ਜੀ ਨਿਊ ਜਰਸੀ ਤੋਂ। ਹਾਂਜੀ ਸੰਤੋਖ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਤੁਹਾਡਾ ਵਿਸ਼ਾ ਬਹੁਤ ਵਧੀਆ, ਠੀਕ ਹੈ, ਲੰਮਾ ਸਮਾਂ 1 ਸਾਲ ਆ, ਪਰ ਬਹੁਤ ਵਧੀਆ ਗੱਲ ਆ, ਲੋਕਾਂ ਦੇ ਵਿਚਾਰ ਲੈਣੇ ਚਾਹੀਦੇ ਨੇ ਤੁਹਾਡਾ, ਤੇ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਆਉਣ ਵਾਲੇ ਫਿਊਚਰ ਦੇ ਵਿੱਚ। ਤੇ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਨੂੰ ਇਹ 1.5 ਸਾਲ ਜਾਂ 2 ਸਾਲ ਦਾ ਸਮਾਂ ਨਹੀਂ ਦੇਖਣਾ ਚਾਹੀਦਾ ਸਰਕਾਰਾਂ ਦਾ ਜੀ, ਆਪਾਂ ਨੂੰ ਪੂਰਾ ਪਿਛਲਾ ਵੀ ਬੈਕਗ੍ਰਾਉਂਡ ਦੇਖਣਾ ਚਾਹੀਦਾ ਕਿ ਇਹਨਾਂ ਨੇ 8 ਸਾਲ ਪਿੱਛੇ ਕੀ ਕੀਤਾ ਜੀ, ਸਰਕਾਰ ਦੀ ਕੀ ਕਾਰਗੁਜ਼ਾਰੀ ਸੀ। ਕਿਸਾਨ ਖੁਦਕੁਸ਼ੀ ਕੀਤੀ, ਸਾਡੀਆਂ ਫਸਲਾਂ ਉੱਥੇ ਆਪਣੀਆਂ ਮੰਡੀਆਂ 'ਚ ਰੁੜੀਆਂ ਨੇ, ਆਏ ਸਾਰ ਰੁੜੀਆਂ ਨੇ, ਅਸੀਂ ਮੁਆਵਜ਼ਾ ਮੰਗਦੇ ਹਾਂ, ਸੂਸਾਈਡ ਕਰਦੇ ਹਾਂ, ਮੋਗਾ ਕਾਂਡ ਤੁਹਾਡੇ ਸਾਹਮਣੇ ਹੋਣੇ ਹੋਇਆ, ਅਤੇ ਮਤਲਬ ਕਈ ਇਹੋ ਜਿਹੇ ਕਾਂਡ ਹੋਏ ਨੇ। ਦੇਖੋ ਕਿੰਨੀ ਬਾਦਲ ਸਾਹਿਬ ਨੇ ਪ੍ਰਾਪਰਟੀ ਬਣਾਈ ਆਪਣੇ ਸੋਰਸਾਂ ਤੋਂ ਕਿਤੇ ਵੱਧ, 40 ਬੱਸਾਂ ਤੋਂ ਲੈ ਕੇ 240 ਬੱਸਾਂ ਬਣ ਗਈਆਂ, ਨਿਰਾ ਹੀ ਝੂਠ ਮਾਰਿਆ। ਅਤੇ ਅੱਜ ਇਹ ਕਹਿ ਦੇਣਾ ਰਾਜ ਬਿਨਾਂ ਨਹੀਂ ਧਰਮ ਚੱਲੇ, ਧਰਮ ਬਿਨਾਂ ਧਰਮ ਚੱਲੇ, ਮਿਲੇ ਕਿਹੜੇ ਧਰਮ ਦੀ ਗੱਲ ਕਰਦੇ ਪਏ, ਧਰਮ ਦੇ ਹੇਠਾਂ ਇਹਨਾਂ ਨੇ ਬੜਾ ਨੁਕਸਾਨ ਕੀਤਾ ਕੌਮ ਦਾ। ਬਿਲਕੁਲ ਬਿਲਕੁਲ ਸੰਤੋਖ ਸਿੰਘ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਲੋਕ ਜਿਹੜੇ ਆ ਉਹ ਟੋਟਲ ਜਿਹੜਾ ਪੀਰੀਅਡ ਆ ਉਹਨੂੰ ਨਜ਼ਰਅੰਦਾਜ਼ ਨਹੀਂ ਕਰਨਗੇ, ਔਰ ਉਹਦਾ ਖਿਆਲ ਕਰਨਗੇ ਵੀ ਇਹ ਸਾਰੇ ਦੇ ਵਿੱਚ ਕੀ ਕੁਝ ਹੋਇਆ। ਮੈਨੂੰ ਇਹ ਵੀ ਲੱਗਦਾ ਕਿ ਵਿਰੋਧੀ ਧਿਰ ਵੀ ਜਿਹੜੇ ਆ ਉਹ ਵੀ ਟਰਾਂਸਪੋਰਟ ਸੈਕਟਰ, ਰੇਤਾ ਬਜਰੀ ਕੇਬਲ ਅਤੇ ਇਸ ਰੇਤਾ ਬਜਰੀ ਕੇਬਲ ਔਰ ਇਹ ਸਾਰੇ ਜਿਹੜੇ ਮਸਲੇ ਆ ਇਹਨਾਂ ਉੱਤੇ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰਾਂ ਦੇ ਕੰਟਰੋਲ ਦਾ ਮਸਲਾ ਵੀ ਲੋਕਾਂ ਦੇ ਵਿੱਚ ਚੋਣਾਂ ਵੇਲੇ ਲੈ ਕੇ ਆਉਣਗੇ। ਡਰੱਗਸ ਵੀ ਇੱਕ ਬੜਾ ਵੱਡਾ ਮਸਲਾ ਵਾ, ਇਸ ਦੇ ਨਾਲ ਨਾਲ ਕਿਸਾਨਾਂ ਦੇ ਮਸਲੇ ਅਤੇ ਸਰਕਾਰੀ ਕਰਮੀਆਂ ਦੇ ਨਾਲ ਸਰਕਾਰ ਦਾ ਅਤੇ ਖਾਸ ਕਰਕੇ ਪੁਲਿਸ ਦਾ ਜਿਹੜਾ ਵਿਵਹਾਰ ਸੀ ਉਹ ਵੀ ਇੱਕ ਬੜਾ ਵੱਡਾ ਮਸਲਾ ਜਿਹੜਾ ਵਾ ਚੋਣਾਂ ਦੇ ਵਿੱਚ ਬਣੂਗਾ। 2017 ਚੋਣਾਂ 'ਚ ਅਕਾਲੀ ਭਾਜਪਾ ਸਰਕਾਰ ਨੂੰ ਉਦੋਂ ਪੂਰੇ 10 ਸਾਲ ਹੋ ਗਏ ਹੋਣਗੇ, ਇਸ ਦਾ ਫਾਇਦਾ ਮੇਰਾ ਖਿਆਲ ਆ ਘੱਟ ਅਤੇ ਸ਼ਾਇਦ ਨੁਕਸਾਨ ਜ਼ਿਆਦਾ ਹੋਣ ਦੇ ਆਸਾਰ ਹੈ, ਕਿਉਂਕਿ ਆਹ ਸਾਰੀਆਂ ਗੱਲਾਂ ਜਿਹੜੀਆਂ ਵਾ ਜਿਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ ਇਹ ਬਾਹਰ ਉਦੋਂ ਨਿਕਲ ਕੇ ਆਉਣਗੀਆਂ। ਹੁਣ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਇੱਕ ਹੋਰ ਸੈਗਮੈਂਟ ਆ ਉਹਦੇ 'ਚ ਆਪਾਂ ਇਹ ਗੱਲਾਂ ਜਿਹੜੀਆਂ ਵਾ ਵਿਚਾਰ ਵਟਾਂਦਰਾ ਵੀ ਇਹ ਜਿਹੜਾ ਧਾਰਮਿਕ ਕਾਰਡ ਹੈ ਚੱਲੂ ਕਿ ਨਹੀਂ ਚੱਲੂਗਾ, ਇਹਦੇ 'ਤੇ ਆਪਾਂ ਵਿਚਾਰ ਇਸੇ ਤਰ੍ਹਾਂ ਹੀ ਸਾਂਝੇ ਇੱਕ ਦੂਜੇ ਨਾਲ ਕਰਾਂਗੇ, ਪਰ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਸੀਂ ਹੈਲੋ ਗਲੋਬਲ ਪੰਜਾਬ ਸ਼ੋਅ ਸੁਣ ਰਹੇ ਜੇ। ਅਸੀਂ ਗੱਲ ਕਰ ਰਹੇ ਹਾਂ ਕਿ ਕੀ ਬਾਦਲ ਸਾਹਿਬ ਦੇ ਧਾਰਮਿਕ ਏਜੰਡੇ ਨੂੰ 2017 ਚੋਣਾਂ ਦੇ ਵਿੱਚ ਚੰਗਾ ਹੁੰਗਾਰਾ ਮਿਲੂਗਾ। ਇਸ ਮਸਲੇ 'ਤੇ ਸਾਡੇ ਨਾਲ ਬਹੁਤ ਸਾਰੇ ਸੱਜਣ ਇਸ ਵੇਲੇ ਜੁੜੇ ਵੀ ਨੇ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਅਸੀਂ ਪਿਛਲੇ ਇਸ ਹਫ਼ਤੇ ਔਰ ਪਿਛਲੇ ਹਫ਼ਤੇ ਜਿਹੜੇ ਮਸਲੇ ਵਿਚਾਰੇ ਸੀ ਉਹਨਾਂ 'ਤੇ ਮੈਨੂੰ ਬਹੁਤ ਸਾਰੀਆਂ ਈਮੇਲਸ ਆਈਆਂ ਨੇ,
ਜੇ ਅੱਜ ਸਮਾਂ ਰਿਹਾ ਤਾਂ ਮੈਂ ਕੁਝ ਈਮੇਲਸ ਅੱਜ ਲਊਂਗਾ, ਨਹੀਂ ਤਾਂ ਮੈਂ ਕੱਲ੍ਹ ਇਹ ਈਮੇਲਸ ਸਾਰੀਆਂ ਜਿਹੜੀਆਂ ਵਾ ਇਹਨਾਂ 'ਤੇ ਜ਼ਰੂਰ ਵਿਸਤਾਰ ਦੇ ਵਿੱਚ ਚਰਚਾ ਕਰੂੰਗਾ। ਜਿਹੜੇ ਸੱਜਣ ਸਾਡੇ ਨਾਲ ਇਸ ਸ਼ੋਅ ਦੇ ਵਿੱਚ ਕਾਲ ਨਹੀਂ ਕਰ ਸਕਦੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਈਮੇਲ ਰਾਹੀਂ ਆਪਣੇ ਵਿਚਾਰ ਜ਼ਰੂਰ ਭੇਜ ਦੇਣ। ਅਸੀਂ ਉਹ ਜਿੰਨੇ ਸਾਡੇ ਕੋਲ ਵਿਚਾਰ ਆਉਣਗੇ ਕੋਸ਼ਿਸ਼ ਕਰਾਂਗੇ ਕਿ ਉਹ ਸਾਰੇ ਵਿਚਾਰ ਜਿਹੜੇ ਤੁਹਾਡੇ ਸਾਰਿਆਂ ਦੇ ਨਾਲ ਸਾਂਝੇ ਕਰੀਏ। ਸੋ ਅੱਜ ਦਾ ਮਸਲਾ ਕੀ, ਬਾਦਲ ਸਾਹਿਬ ਦਾ ਧਾਰਮਿਕ ਏਜੰਡਾ 2017 ਚੋਣਾਂ ਦੇ ਵਿੱਚ ਚੱਲੇਗਾ, ਉਹਨੂੰ ਚੰਗਾ ਹੁੰਗਾਰਾ ਮਿਲੂਗਾ? ਜਿਹੜੇ ਸੱਜਣ ਸਾਡੇ ਨਾਲ ਨੇ, ਆਓ ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ, ਹਾਂਜੀ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਮੈਂ ਨਰਿੰਦਰ ਸਿੰਘ ਕੈਲੀਫੋਰਨੀਆ ਤੋਂ ਬੋਲਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਨਰਿੰਦਰ ਸਿੰਘ ਜੀ, ਦੱਸੋ ਕੀ ਵਿਚਾਰ ਆ? ਉਸ ਇਲਾਕੇ ਦਾ ਜਿੱਥੋਂ ਤਕਰੀਬਨ ਮੁਕਤਸਰ, ਫਰੀਦਕੋਟ ਤੇ ਬਠਿੰਡੇ ਦੇ, ਤੇ ਬਾਦਲ ਸਾਹਿਬ ਦੇ ਇਲਾਕੇ ਤੋਂ ਜਿਹਦਾ ਮਤਲਬ। ਹਾਂਜੀ ਹਾਂਜੀ, ਤੇ ਇਹਨਾਂ ਦੇ ਜਿੱਤਣ ਦਾ ਜਿਹੜਾ ਹੈ ਨਾ ਨਿਰਾ, ਵੀ ਧਾਰਮਿਕ ਲੋਕ ਤਾਂ ਸਿਰਫ 3% ਹੋਣਗੇ ਜਾਂ 3 ਹੀ ਹੋਣਗੇ, 3 ਤੋਂ ਵੱਧ ਨੀ ਜਿਹੜੇ ਸੱਚੀ ਧਾਰਮਿਕ ਤੌਰ ਤੇ ਸੋਚ ਕੇ ਵੋਟ ਪਾਉਂਦੇ ਨੇ। ਬਾਕੀ ਇਹਨਾਂ ਦਾ ਉੱਥੇ ਵੀ ਬੜਾ ਨੈਟਵਰਕ ਬੜਾ, 5% ਤਾਂ ਕ੍ਰਿਮੀਨਲ ਲੋਕ ਨੇ ਜਿਹਨਾਂ ਨੂੰ ਇਹਨਾਂ ਦੀ ਛਤਰ ਛਾਇਆ ਹੈ, ਉਹਨਾਂ ਨੇ ਵੋਟਾਂ ਪਾਉਣੀਆਂ ਨੇ। 5% ਉਹ ਨੇ, ਉਹ ਪਾਉਣਗੇ ਵੈਸੇ 8% ਵੋਟਾਂ। ਬਾਕੀ ਜਿਹੜੇ ਛੋਟੇ ਮੁਲਾਜ਼ਮ ਨੇ, ਖਾਸ ਕਰਕੇ 1-2%, ਉਹਨਾਂ ਤੇ ਬੜਾ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ ਉਹਨਾਂ ਦੇ ਘਰ ਵਾਲਿਆਂ ਤੇ, ਤੁਹਾਡੀ ਬਦਲੀ ਪਠਾਨਕੋਟ ਕਰਾ ਦਿਆਂਗੇ, ਉੱਥੇ ਕਰਾ ਦਿਆਂਗੇ, ਉਹਨਾਂ ਨੂੰ ਡਰਾ ਕੇ ਬੜੀਆਂ ਵੋਟਾਂ ਪਾਈਆਂ ਜਾਂਦੀਆਂ ਨੇ ਇਸ ਤਰ੍ਹਾਂ ਦਾ। ਤੇ ਬਾਕੀ ਪਤਾ ਲੱਗੇਗਾ ਵੀ ਉਦੋਂ ਉਸ ਟਾਈਮ ਤੇ ਕਿੰਨੀਆਂ ਪਾਰਟੀਆਂ ਨੇ, ਕਿੰਨੀ ਪਰਸੈਂਟ, ਕਿਉਂਕਿ 60% ਜੇ ਵੋਟਾਂ ਪੈਂਦੀਆਂ ਨੇ ਤੇ ਇਹ ਹੋ ਸਕਦਾ 25% ਨਾਲ ਜਿੱਤ ਜਾਣ। ਪਰ ਧਾਰਮਿਕ ਨਿਰਾ ਧਾਰਮਿਕ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਲੱਗਾ। ਮਿਹਰਬਾਨੀ ਨਰਿੰਦਰ ਸਿੰਘ ਜੀ, ਬਹੁਤ ਦਿਲਚਸਪ ਐਨਾਲਿਸਿਸ ਤੁਸੀਂ ਦਿੱਤਾ ਵਾ ਵੀ ਬਿਲਕੁਲ ਨਿਰੋਲ ਧਾਰਮਿਕ ਕਿੰਨੇ ਕੁ ਲੋਕੀ ਆ ਔਰ ਕਿੰਨੇ ਕੁ ਲੋਕੀ ਜਿਹੜੇ ਆ ਉਹ ਡਰਾ ਧਮਕਾ ਕੇ ਉਹਨਾਂ ਦੀਆਂ ਵੋਟਾਂ ਮਿਲ ਜਾਂਦੀਆਂ ਵਾ, ਕਿੰਨੇ ਕੁ ਲੋਕੀ ਜਿਹੜੇ ਆ ਉਹਨਾਂ ਨੂੰ ਪੈਸੇ ਨਾਲ ਜਾਂ ਹੋਰ ਕਿਸੇ ਜ਼ਰੀਏ ਦੇ ਨਾਲ ਉਹਨਾਂ ਦੀਆਂ ਵੋਟਾਂ ਖਰੀਦੀਆਂ ਜਾ ਸਕਦੀਆਂ। ਬਹੁਤ ਇੰਟਰਸਟਿੰਗ ਐਨਾਲਿਸਿਸ ਸੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਪ੍ਰਸਤਾਵ ਆ। ਹੈਲੋ, ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦੀਪ ਗਿੱਲ ਕੈਲੀਫੋਰਨੀਆ ਤੋਂ ਬੋਲ ਰਿਹਾ। ਹਾਂਜੀ ਹਾਂਜੀ ਗਿੱਲ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਸੰਤ ਸਰ, ਐਕਚੁਲੀ ਨਾ ਮੈਂ ਪਰਸੋਂ ਹੀ ਆਇਆ ਇੰਡੀਆ ਤੋਂ, 5 ਵੀਕ ਲਈ ਗਿਆ ਹੋਇਆ ਸੀ ਇੰਡੀਆ 'ਚ। ਕਿਹੜੀ ਜਗ੍ਹਾ ਇੰਡੀਆ 'ਚ? ਲੁਧਿਆਣਾ। ਹਾਂਜੀ ਹਾਂਜੀ ਗਿੱਲ ਸਾਹਿਬ, ਹਾਂਜੀ, ਅਤੇ ਉੱਥੇ ਨਾ ਇਸ ਟਾਈਮ ਨਿਜ਼ਾਮ ਬਦਲ ਚੁੱਕਾ, ਕਾਫੀ ਜਿਹੜੇ ਯੰਗਸਟ ਆ ਨਾ, ਜੋ ਯੰਗ ਲੋਕ ਆ, ਮੈਂ ਪਤਾ ਕੀਤਾ ਜੀ, ਇਸ ਟਾਈਮ ਜੇ ਅੱਜ ਇਲੈਕਸ਼ਨ ਹੋ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਕਲੀਨ ਸਵੀਪ ਕਰ ਜੂ। ਸੋ ਲੋਕਾਂ ਦੀ ਵਿਚਾਰਧਾਰਾ ਜਿਹੜੀ ਆਲਰੇਡੀ ਬਦਲ ਚੁੱਕੀ ਹੈ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜੰਗ ਦੀ ਬਹੁਤ ਜ਼ਿਆਦਾ ਬਦਲ ਚੁੱਕੀ ਹੈ ਔਰ ਯੰਗ ਵੋਟਰ ਇਸ ਵੇਲੇ ਕਾਫੀ ਆ, ਹੁਣ ਇਹ ਪਤਾ ਨਹੀਂ ਵੀ ਉਹ ਕਿੰਨੀ ਤਾਦਾਦ ਦੇ ਵਿੱਚ ਬਾਹਰ ਆ ਕੇ ਵੋਟਾਂ ਪਾਉਂਦੇ ਆ, ਇਹ ਦੇਖਣ ਵਾਲਾ ਦੇਖਣ ਦੀ ਗੱਲ ਹੋਊਗੀ। ਤਕਰੀਬਨ ਮੈਨੂੰ ਅੱਜ ਤੱਕ, ਮੈਂ ਕਾਫੀ ਲੋਕਾਂ ਨੂੰ ਪੁੱਛਿਆ ਵੀ ਆਲੇ ਦੁਆਲੇ ਵੀ ਕੀ ਹੋ ਰਿਹਾ, ਸਾਰੇ ਕਹਿ ਰਹੇ ਆ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਚਾਹੁੰਦੇ ਹਾਂ। ਅਤੇ ਜਿਹੜੇ ਬਜ਼ੁਰਗ ਆ, ਜਿਹੜੇ ਥੋੜ੍ਹੇ ਬਹੁਤ ਇਨਫੈਕਟ ਜਿਹੜੇ ਜਥੇਦਾਰੀ ਸੋਚ ਰੱਖਦੇ ਆ, ਉਹਨਾਂ ਦਾ ਕੀ ਖਿਆਲ ਹੈ? ਪਰਿਵਾਰਾਂ ਦੇ ਵਿੱਚ ਹੀ ਇਸ ਵੇਲੇ ਕਾਫੀ ਇਸ ਮਸਲੇ ਤੇ, ਸਿਆਸੀ ਵਿਚਾਰਧਾਰਾ ਦੇ ਮਸਲੇ ਦੇ ਉੱਤੇ ਕਾਫੀ ਇਨਫੈਕਟ ਡਿਫਰੈਂਸ ਦਾ ਮਤ ਭੇਦ ਆ। ਹੋ ਸਕਦਾ ਵਾ ਬਜ਼ੁਰਗ ਜਿਹੜੇ ਆ ਉਹ ਇੱਕ ਪਾਸੇ ਵੋਟ ਪਾਉਣ, ਔਰ ਜਿਹੜੀ ਨਵੀਂ ਪੀੜ੍ਹੀ ਆ ਉਹ ਦੂਜੇ ਪਾਸੇ ਵੋਟ ਪਾਓ। ਗਿੱਲ ਸਾਹਿਬ, ਹੁਣ ਤੁਸੀਂ ਕਿੱਥੇ ਰਹਿੰਦੇ ਜੀ ਅਮਰੀਕਾ 'ਚ? ਇਸ ਤਾਂ ਮੈਂ ਕੈਲੀਫੋਰਨੀਆ ਸੈਕਰਾਮੈਂਟ ਹੋ ਰਿਹਾ ਜੀ। ਓਕੇ, ਤੇ ਕੁਛ ਲੋਕ ਭਾਵਕ ਹੋ ਕੇ ਆਪਣੇ ਬੋਲ ਦਿੰਦੇ ਨੇ ਟੀਵੀ ਤੇ ਵੀ, ਬਾਦਲ ਤੋਂ ਬਾਅਦ ਹੋਰ ਕੌਣ ਆ, ਉੱਥੇ ਬਹੁਤ ਲੀਡਰ ਹੈਗੇ ਇਹੋ ਜਿਹੀ ਗੱਲ ਨਹੀਂ ਜੀ। ਤੁਹਾਨੂੰ ਕੀ ਲੱਗਦਾ ਵਾ ਵੀ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਵਿੱਚ ਕਿਹੜੇ ਲੀਡਰਾਂ ਨੂੰ ਚੰਗਾ ਹੁੰਗਾਰਾ ਮਿਲ ਸਕਦਾ? ਕਾਂਗਰਸ ਦੇ ਵਿੱਚ ਸਭ ਤੋਂ ਵਧੀਆ ਹੁੰਗਾਰਾ ਕਿਹਨੂੰ ਆ? ਕਾਂਗਰਸ ਦਾ ਕੋਈ ਵਜੂਦ ਨਹੀਂ ਹੈ ਜੀ ਇਸ ਟਾਈਮ। ਕਾਂਗਰਸ ਦਾ ਕੋਈ ਵਜੂਦ ਨਹੀਂ, ਔਰ ਆਮ ਆਦਮੀ ਪਾਰਟੀ ਦੇ? ਆਮ ਆਦਮੀ ਪਾਰਟੀ ਦਾ ਹਾਲੇ ਕੋਈ ਲੀਡਰ ਤਾਂ ਹੈ ਨੀਗਾ, ਪਰ ਜੋ ਪਬਲਿਕ ਦੀ ਜੋ ਫੀਲਿੰਗ ਆ ਉਹਨਾਂ ਦੀ ਤਾਂ ਬਹੁਤ ਵਧੀਆ ਫੀਲਿੰਗ ਆ, ਉਹ ਤਾਂ ਚਾਹੁੰਦੇ ਉਹਨਾਂ ਨੂੰ ਆਉਣ ਕੋਈ ਲੀਡਰ ਲੈ ਕੇ ਚੰਗਾ ਆਪਦਾ। ਸੋ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ ਵਾਸਤੇ ਲੋਕਾਂ ਨੂੰ, ਲੋਕੀ ਜਿਹੜੇ ਆ ਉਹ ਉਹਨਾਂ ਵਾਸਤੇ ਬਹੁਤ ਚੰਗੀ ਸੋਚ ਰੱਖਦੇ ਆ, ਉਹਨਾਂ ਨੂੰ ਪੂਰਾ ਹੁੰਗਾਰਾ ਦਿੰਦੇ ਆ। ਵੈਰੀ ਇੰਟਰਸਟਿੰਗ ਐਨਾਲਿਸਿਸ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ, ਇਸੇ ਤਰ੍ਹਾਂ ਹੀ ਕਾਲ ਕਰਦੇ ਰਹੋ। ਇੱਕ ਹੋਰ ਸੱਜਣ ਸਾਡੇ ਨਾਲ ਇਸ ਵੇਲੇ ਜੁੜੇ ਨੇ, ਦੇਖਦੇ ਹਾਂ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਆ। ਹੈਲੋ, ਹੈਲੋ, ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਦੱਸੋ ਕੀ ਕਿਆ ਕੀ ਵਿਚਾਰ ਰੱਖਣਾ ਚਾਹੁੰਦੇ ਜੇ? ਮੈਂ ਇਹੋ ਵਿਚਾਰ ਕਰਨਾ ਨਾ, ਵੋਟਾਂ ਦੀ ਗੱਲ ਚੱਲ ਰਹੀ ਸੀ, ਪਹਿਲਾਂ ਆਪਣੀ ਇੰਟਰੋਡਕਸ਼ਨ ਦੋ ਜ਼ਰਾ, ਕੌਣ ਬੋਲ ਰਹੇ? ਮੈਂ ਮਲਤਾਨੀ ਸਾਹਿਬ ਬੋਲ ਰਿਹਾ। ਹਾਂਜੀ ਹਾਂਜੀ ਮਲਤਾਨੀ ਸਾਹਿਬ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਹਾਂਜੀ, ਮੈਂ ਇਹ ਗੱਲ ਕਰ ਰਿਹਾ, ਵੋਟਾਂ ਦੀ ਗੱਲ ਚੱਲ ਰਹੀ ਸੀ, ਤੇ ਇੱਕ ਰਾਮਗੜ੍ਹ ਤੋਂ ਕਾਂਗਰਸ ਦਾ ਬੰਦਾ ਜਿਹੜਾ, ਉਹ ਨਾ ਇੱਕ ਬਜਾਜੀ ਦੁਕਾਨ ਤੇ ਮੁੰਡਾ ਬਾਲਮੀਕੀਆਂ ਦਾ ਕੰਮ ਕਰਦਾ ਸੀ, ਉਹਨੂੰ 2000 ਰੁਪਇਆ ਦਿਆ ਹੈ।
ਵੋਟਾਂ, ਤਿੰਨ ਵੋਟਾਂ ਸੀ ਉਹਨਾਂ ਨੇ। ਰਾਮਗੜ੍ਹ ਕਪੂਰਥਲੇ ਜ਼ਿਲ੍ਹੇ 'ਚ ਕਿਤੇ ਹੋਰ? ਕਪੂਰਥਲੇ 'ਚ। ਹਾਂਜੀ। ਤੇ ਜੇ ਅਕਾਲੀਆਂ ਨੂੰ ਪਤਾ ਲੱਗਾ ਉਹ 17,000 ਰੁਪਈਆ ਨੂੰ ਉਸ ਮੁੰਡੇ ਨੂੰ ਦਿਆ ਹੈ। ਓਕੇ। ਤੇ ਉਹ 19,000 ਰੁਪਈਆ ਲੈ ਕੇ ਤਿੰਨ ਵੋਟਾਂ, ਮੈਨੂੰ ਦੱਸੋ ਕਿੱਧਰ ਕਿੱਧਰ ਪਾਏਗਾ? ਫਿਰ ਪਤਾ ਲੱਗਾ ਵੀ ਉਹਨੇ ਕਿੱਥੇ ਪਾਈਆਂ ਵੋਟਾਂ, ਫਿਰ ਅਖੀਰ ਕਿੱਥੇ ਪਾਈ ਵੋਟ ਉਹਨੇ? ਉਹ ਤੇ ਰੱਬ ਹੀ ਜਾਣਦਾ ਵੀ ਕਿੱਧਰ ਪਾਈ, ਅਕਾਲੀਆਂ ਨੂੰ ਪਾਈ ਹੈ ਕਿ ਜਾਂ ਕਾਂਗਰਸ ਨੂੰ ਪਾਈ ਹੈ। ਪਰ ਇਹ ਬੜੀ ਅਫਸੋਸ ਦੀ ਗੱਲ ਆ ਕਿ ਇਸ ਤਰ੍ਹਾਂ ਦਾ ਜਿਹੜਾ ਵੋਟਾਂ ਲਈ ਇੰਨਾ ਪੈਸਾ ਚੱਲਦਾ ਵਾ, ਇੱਕ ਇੱਕ ਵੋਟ ਜਿਹੜੀ ਆ, ਜੇ ਤਿੰਨ ਵੋਟਾਂ ਲਈ 19,000 ਰੁਪਈਆ ਦਿੱਤਾ ਵਾ, ਤਾਂ ਤੁਸੀਂ ਹਿਸਾਬ ਲਾ ਲਓ ਕਿ ਕਿਵੇਂ 6,000-7,000 ਦੀਆਂ ਵੋਟਾਂ ਜਿਹੜੀਆਂ ਵਾ ਉਹ ਵਿਖਰੀਆਂ। ਮੇਰੇ ਖਿਆਲ ਇਸ ਚੀਜ਼ ਦੇ ਅਗੇਂਸਟ ਸਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ। ਇਲੈਕਸ਼ਨ ਕਮਿਸ਼ਨ ਕਾਫੀ ਕੋਸ਼ਿਸ਼ ਕਰਦਾ ਆ ਰਿਹਾ ਵਾ, ਪਰ ਮੇਰੇ ਖਿਆਲ ਹਾਲੀ ਹੋਰ ਵੀ ਕਾਫੀ ਕੋਸ਼ਿਸ਼ ਦੀ ਲੋੜ ਆ। ਮੇਰੇ ਖਿਆਲ ਧਾਰਮਿਕ ਸੰਸਥਾਵਾਂ ਔਰ NGOs ਉਹ ਇੱਕ ਬਹੁਤ ਅਹਿਮ ਰੋਲ ਪਲੇ ਕਰ ਸਕਦੀਆਂ ਵਾ ਵੀ ਪੈਸਾ ਜਿਹੜਾ ਵਾ ਇਹ ਇਲੈਕਸ਼ਨਾਂ ਦੇ ਵਿੱਚ ਨਾ ਚੱਲੇ। ਇੱਕ ਹੋਰ ਸੱਜਣ ਦੀ ਕਾਲ ਲੈ ਕੇ ਸਾਨੂੰ ਫਿਰ ਪ੍ਰੋਗਰਾਮ ਦੀ ਸਮਾਪਤੀ ਕਰਨੀ ਪਊ, ਪਰ ਮੈਨੂੰ ਪਤਾ ਵਾ ਬਹੁਤ ਸਾਰੇ ਲੋਕਾਂ ਦਾ ਇਸ ਮਸਲੇ 'ਤੇ ਵਿਊ ਜ਼ਰੂਰ ਹੈ। ਆਪਣੇ ਤੁਸੀਂ ਵਿਊਜ਼ ਜਿਹੜੇ ਆ ਈਮੇਲ ਦੇ ਜ਼ਰੀਏ ਸਾਨੂੰ ਭੇਜ ਸਕਦੇ ਜੇ। ਹੈਲੋ। ਹੈਲੋ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਮੈਂ ਟੋਰਾਂਟੋ ਤੋਂ ਸੁਖਚੰਦ ਸਿੰਘ ਬੋਲ ਰਿਹਾ ਜੀ। ਹਾਂਜੀ ਹਾਂਜੀ, ਥੋੜ੍ਹਾ ਜਿਹਾ ਸੰਖੇਪ ਦੇ ਵਿੱਚ, ਕਿਉਂਕਿ ਸਮਾਂ ਬੜਾ ਥੋੜ੍ਹਾ, ਐਵੇਂ 15-20 ਸਕਿੰਟ ਹੀ ਰਹਿ ਗਏ ਆਪਣੇ ਕੋਲ। ਹਾਂਜੀ ਹਾਂਜੀ, ਉਹ ਸਾਨੂੰ ਪਤਾ ਕੀ ਗੱਲ ਹੈ ਜੀ, ਅਸੀਂ ਮੈਂ ਉੱਥੇ ਬਠਿੰਡੇ ਸਾਡੀ ਪ੍ਰੋਪਰਟੀ ਕਰਕੇ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਜਿੰਨੇ ਆਪਣੇ NRI ਹੈ ਨਾ ਜੀ, ਸਾਡਾ ਉੱਥੇ ਇਸ ਗੌਰਮੈਂਟ ਨੇ ਜਾਣੀ ਕਿ ਇੰਨਾ ਧੱਕਾ ਚੱਲ ਰਿਹਾ ਨਾ, ਜਿਹੜਾ ਹਾਈ ਕੋਰਟ ਦੇ ਕੰਮ ਨੇ ਉਹ ਇੱਕ ਤਹਿਸੀਲਦਾਰਾਂ ਤੋਂ ਕਰਵਾ ਰਹੇ ਨੇ। ਓਕੇ। ਹਾਂਜੀ, ਤੇ ਜਾਣੀ ਕਿ ਸਾਡੀ ਉੱਥੇ ਤਕਸੀਮ ਸੀਗਾ ਜਿਹਨੂੰ ਕਿ ਸਾਲ ਹੋ ਗਿਆ, ਤੇ ਉੱਥੇ ਵੀ ਸਾਨੂੰ ਇਹਨਾਂ ਨੇ ਜਾਣੀ ਕਿ ਸਾਡੇ ਨਾਲ ਪੂਰੀ ਧੱਕੇਸ਼ਾਹੀ ਹੋ ਰਹੀ ਹੈ। ਕਿਉਂਕਿ ਸਮਾਂ ਹੁਣ ਖਤਮ ਹੋ ਰਿਹਾ ਵਾ, ਮੈਂ ਕਿਉਂਕਿ ਇਹ ਬੜੀ ਮਸਲਾ ਤੁਸੀਂ ਬੜਾ ਸੀਰੀਅਸ ਲੈ ਕੇ ਆਏ ਹੋ, ਔਰ ਹੁਣ ਪ੍ਰੋਗਰਾਮ ਦੇ ਅਖੀਰ 'ਚ ਤੁਸੀਂ ਕਾਲ ਕੀਤੀ ਆ, ਸ਼ਾਇਦ ਪਹਿਲਾਂ ਕਾਲ ਮਿਲੀ ਵੀ ਨਹੀਂ ਹੋਣੀ। ਕੋਸ਼ਿਸ਼ ਕਰਿਓ ਮੈਨੂੰ, ਜੇ ਤੁਸੀਂ ਮੇਰਾ ਈਮੇਲ ਦਾ ਐਡਰੈਸ ਆਉਂਦਾ ਰਹਿੰਦਾ ਵਾ ਸਕਰੀਨ 'ਤੇ, ਈਮੇਲ ਦੇ ਜ਼ਰੀਏ ਇਹ ਡਿਟੇਲ ਮੈਨੂੰ ਭੇਜੋ, ਮੈਂ ਉਹ ਡਿਟੇਲ ਜਿਹੜੀ ਆ ਬਾਕੀਆਂ ਦੇ ਨਾਲ ਵੀ ਸਾਂਝੀ ਕਰੂੰਗਾ। ਆਪਾਂ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਵਾ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਵਾ। ਇਹ ਮਸਲਾ ਮੈਂ ਡੈਫੀਨੇਟਲੀ ਇਸ ਸ਼ੋਅ ਦੇ ਵਿੱਚ ਡਿਸਕਸ ਕਰੂੰਗਾ। ਜੇ ਤੁਸੀਂ ਚਾਹੋ ਤਾਂ ਮੈਨੂੰ ਕਾਈਂਡਲੀ ਈਮੇਲ ਭੇਜ ਦਿਓ। ਮਾਫ਼ ਕਰਨਾ, ਮੈਂ ਤੁਹਾਨੂੰ ਵਿੱਚ ਕੱਟ ਰਿਹਾ, ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ। ਅੱਜ ਹੁਣ ਅੱਜ ਦਾ ਮਸਲਾ ਇੰਨਾ ਹੀ, ਕੱਲ੍ਹ ਫਿਰ ਮਿਲਾਂਗੇ। ਕੱਲ੍ਹ ਆਪਾਂ ਬਾਕੀ ਮਸਲਿਆਂ ਦੇ ਨਾਲ ਨਾਲ ਅੰਤਰਰਾਸ਼ਟਰੀ ਯੋਗਾ ਦਿਵਸ ਜਿਹੜਾ 21 ਜੂਨ ਨੂੰ ਮਨਾਇਆ ਜਾ ਰਿਹਾ, ਉਸ ਉੱਤੇ ਜ਼ਰੂਰ ਵਿਚਾਰ ਕਰਾਂਗੇ, ਉਹਦੇ 'ਤੇ ਗੱਲ ਕਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।